मान लो ये सप्प जहर सुटदा वा जे इन्हें निम तो ज्यादा जहर सुटिया तो इन्हें 40 मिनट का भी टाइम नहीं देना ते बचाव का सिर्फ कारण वा तो तुम इस चीज़ के एंटीवायर जो अपनी बॉडी के लगाने डॉक्टर ने मतलब कोई स्पैशलिस्ट डॉक्टर सप्पा का वो एंटीवायर लगाऊगा बॉडी के फिर तुहाडी जिहड़ी जान वा इस सप्प तो बचनी आ असी ये सप्प भी बिना स्टिक तो फड़ दिंदे बिना ग्लव्जां तो फड़ दिंदे आ पर उहदी दिक्कत पता की हुंदी आ जिस तरह सप्प नॉर्मल जगह के उत्ते होए इस तरीके नाल उहदी पूंछ फड़नी आ तो उहनूं फड़ के बाल्टी च पा देना ग्लव्स की जरूरत नहीं आ हुण इह मेरा सवेर दा अज तीजा सप्प आ तो मैं दिहाड़ी च 5-5, 7-7 फड़दा वा तो फिर मैं हर वारी सप्प फड़न लग्गिया जिहड़ा जहरीला वा ग्लव्स वरतदा वा जो भी कोई सप्प फड़न आंदा वा हाथ बन के बेनती आ करो कपड़े चेक जरूर करया करो ए देखो ठीक है जी ए सप्प बिना जहर वाला ए सप्प नू विच जहर नहीं हैगा ए सप्प बिना जहर वाला वा सप्प सिर्फ अपने बचाव लई डंग मारदा इंसान वैसे ही डंग मार दिंदा वा जदों किसी नूं जहर वाला सप्प कटदा वा इस सप्प ते डिपेंडेंट आ कि सप्प बंदे दे शरीर च किन्ना जहर सुटदा जे सप्प ने दंदी कट्टी है जहर वाले ने जे तां जहर उहने घट छुट्टिया तो फिर डॉक्टर को हकीम को किसी को भी जान का समा मिल जाता वा पर असली जिहड़ा हल सप्प लड़ेदा वा उस चीज़ के एंटीवायर तो जो किसी कोबरा सप्प कटदा वध तो वध तुहाडे कोल 40 मिनट का टाइम 40 मिनट के विच तुसीं हॉस्पिटल जाना एंटीवायर लगाने फिर तुहाडी जिहड़ी जान वा बच सकती है जिहड़े लोग कहिंदे आ कि मेरे कोल लै आओ मैं सप्प लड़ेदा इलाज करदा मैं इउं कर दिंदा मैं तुहानूं दस सकदा हां किहड़े सप्पां दा इलाज करदे मन लो मैनूं 15 मिनट हो गए सप्प दा जहर कट्टे ए मेरी बॉडी के चीज़ आ गई ठीक है यह चीज़ तो मानते जे ऐसे ही वर्कआउट करता है जो जहरीला सप्प तो 15 मिनट के इदों भी ज़्यादा उन्हें वर्कआउट कर देना यह मणके है तुम मैं दसो ए 10 ग्राम का मणका ए पूरी बॉडी के बाँह के जहर कटन का दम रखता पढ़े लिखे इंसान इंसान जो तुम्हें की लगता वा देखो ये मणके सिर्फ योगिया ने अपनी रोटी पानी का समान बनाया वा मैं खुद एक योगी हाँ मैंने बहुत योगी गाला वगैरह कटते हैं क्योंकि मैं उन्होंने काम पसंद नहीं है देखो हूँ मैं मान लो सप्प फड़ना वा मैं किसी के घर जाना उन्हें मेरे कपड़े वगैरह चेक नहीं करने तुम्हें की लगता मेरे कोई सप्प है नहीं है देखो सप्प आ गया योगी आ काम करते तो हूँ तुम दसो कि योगियों के खिलाफ मैं बोलना चाहिए कि नहीं बोलना चाहिए तो मेरी एक अख की लाइट काफ़ी ज़्यादा घट गई तो लोग कहते भाजी मशहूर होने स्टेंट मारते हैं मैं मशहूर होने किसी स्टेंटा की जरूरत नहीं है देखो ये तुम मूछ क्यों पा रहे हो दावा करते बंदे बचा देंगे भावे चूहा गंदी वढ़ जाए भावे किसी छिपकली वढ़ जाए भावे किसी तुरे जाए कंडा वज जाए उन्होंने सप्प ही आ जो असि सप्प कटे का इलाज 30 सैकिंड शुरू कर लें घड़ी का टाइम वेख के 30 सैकेंड जो सू पता वा कि सू सप्प जहरीला कट चुकया असी उस चीज़ को बन लिया चीरे दे सरिंज लगा ली ए ठीकरी निशादर ला लिया फिर उन्होंने हैवी कर साढ़े को दो दवाइया और जो दो दवाइया ये आम नहीं है इनू बहुत हैवी आप जो जहर वा कह सकते जोड़े इंसान मणके का दावा करते हैं कि आ मणका साढ़े चाचे को ताए को फुफड़ को वह अपनी मौत को मसी कहें मणका लवा ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਮੈਂ ਹਾਂ ਮਨਦੀਪ ਕੌਰ ਸੰਧੂ
लगातार असी सोशल मीडिया ते बहुत सारिया अजिहियां मनहूस खबरां सुनदे आ कि कदे घर दे विच किसी सप्प ने आके एक बच्चे नू डस लिया, जो बहुत सारे बुजुर्ग महिलावां या बहुत बुजुर्ग सप्प दे डंगे दा जिहड़ा शिकार हुंदे ने और उन्हां दी मौत हो जाती है। पर इस दौरान सोशल मीडिया ते एक होर वीडियो वायरल हुंदी है कि एक व्यक्ति दे वल्लों ये दावा किया जाता है कि जेकर किसी सप्प ने डस लिया है तो उहदा इलाज कोई वैद हकीम दा जोगी नहीं कर सकते या डॉक्टर इन्ने मिंटां च नहीं कर सकते, उसका इलाज तुहानूं पहला मुढ़ली सहायता खुद पहला तुसीं देनी है और उस तो बाद जिहड़ा डॉक्टरां दे वल जाना है। और ये व्यक्ति इन्ना वड्डा दावा कर रहा और बहुत सारे इसने जिहड़े सप्प ने उह फड़े ने। बिल्कुल जी, असीं पहुंचे हुए हां तरन तारण दे पट्टी दे विच, जिथे पट्टी दे रहण वाले ने हरपाल सिंह ब्रह्मचारी, जो कि बहुत सारे जिहड़े सप्पां नूं फड़दे ने और लोकां दे घरां दे विचों भी सप्प फड़ के लैके आउंदे ने और इलाज भी करते हैं, साढ़े नाल इस वेले मौजूद ने। सब तो पहले ना स्वागत करांगे हरपाल जी, डेली पोस्ट पंजाबी ते आप जी का बहुत बहुत स्वागत है। सत श्री अकाल जी। तुहाडा भी भैन जी बहुत स्वागत है, तुसीं अपना कीमती समा कढ के साढ़े कोल इन्नी दूरों इंटरव्यू लैण लई आए जी। जी, सब तो पहले असीं सोशल मीडिया ते एक वीडियो देख रहे सी जिहदे विच तुसीं एक सप्प नूं जिहड़ा फड़िया होया सी और लोकां दे घरां चों वी सप्प फड़दे हो, नाल तुसीं दावा करदे हो कि इहदा इलाज जिहड़ा आ वैद हकीमां कोल नहीं हुंदा। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ, ਜੈ ਸ਼ੰਕਰ, ਜੈ ਨਾਗ ਦੇਵਤਾ। ਦੇਖੋ, ਮੈਂ ਦਾਅਵੇ ਗੱਲਾਂ ਨਾਲ ਨਹੀਂ ਕਰਦਾ, ਮੈਂ ਹਰ ਇੱਕ ਚੀਜ਼ 'ਤੇ ਪ੍ਰੈਕਟੀਕਲ ਕਰਦਾ। ਇਸ ਟਾਈਮ ਮੇਰੇ ਕੋਲ 3 ਸੱਪ ਆ, 2 ਸੱਪ ਮੇਰੇ ਕੋਲ ਆ ਬਿਨਾਂ ਜ਼ਹਿਰ ਵਾਲੇ, ਠੀਕ ਹੈ। ਮੈਂ ਤੁਹਾਨੂੰ ਦੋਨੋਂ ਸੱਪ ਦਿਖਾਉਣਾ, ਬਿਲਕੁਲ ਬਿਨਾਂ ਜ਼ਹਿਰ ਵਾਲੇ 2 ਸੱਪ, ਬਿਲਕੁਲ ਤਾਜ਼ੇ ਤੁਰਦੇ ਫਿਰਦੇ ਮੈਂ ਫੜ ਗਿਆ। ਇੱਕ ਸੱਪ ਆ ਕੋਬਰਾ, ਉਹ ਜ਼ਹਿਰ ਵਾਲਾ ਵਾ। ਜਦੋਂ ਕਿਸੇ ਨੂੰ ਜ਼ਹਿਰ ਵਾਲਾ ਸੱਪ ਕੱਟਦਾ ਵਾ, ਇਹ ਸੱਪ 'ਤੇ ਡਿਪੈਂਡਿਡ ਆ ਕਿ ਸੱਪ ਬੰਦੇ ਦੇ ਸਰੀਰ 'ਚ ਕਿੰਨਾ ਜ਼ਹਿਰ ਸੁੱਟਦਾ। ਜੇ ਸੱਪ ਨੇ ਦੰਦੀ ਕੱਟੀ ਹੈ ਜ਼ਹਿਰ ਵਾਲੇ ਨੇ, ਜੇ ਤਾਂ ਜ਼ਹਿਰ ਉਹਨੇ ਘੱਟ ਛੁੱਟਿਆ ਤਾਂ ਫਿਰ ਡਾਕਟਰ ਕੋਲ, ਹਕੀਮ ਕੋਲ, ਕਿਸੇ ਕੋਲ ਵੀ ਜਾਣ ਦਾ ਸਮਾਂ ਮਿਲ ਜਾਂਦਾ ਵਾ। ਪਰ ਅਸਲੀ ਜਿਹੜਾ ਹੱਲ ਸੱਪ ਲੜੇ ਦਾ ਵਾ, ਉਹ ਸੀ ਦੇ ਐਂਟੀਵਾਇਰ। ਮੰਨ ਲਓ ਮੈਂ ਰੋਜ਼ ਸੱਪ ਫੜਦਾ ਅਤੇ ਮੈਨੂੰ ਸੱਪ ਕੱਟਦਾ ਵਾ, ਮੈਂ ਆਪਣੇ ਦੇਸੀ ਟ੍ਰੀਟਮੈਂਟ ਕਰਦਾ ਵਾਂ, ਪਰ ਮੈਂ ਦੇਸੀ ਟ੍ਰੀਟਮੈਂਟ ਕਰਕੇ ਉਸ ਟ੍ਰੀਟਮੈਂਟ ਦੇ ਸਹਾਰੇ ਨਹੀਂ ਬੈਠਣਾ। ਮੈਂ ਜ਼ਿਲ੍ਹੇ ਦੇ ਸਰਕਾਰੀ ਹਸਪੀਟਲ ਜਾਣਾ ਵਾਂ। ਮੈਨੂੰ ਪੱਟੀ ਦਾ ਹਸਪੀਟਲ ਮੇਰੇ ਸ਼ਹਿਰ ਤੋਂ ਲਗਭਗ 2-3 ਕਿਲੋਮੀਟਰ ਦੂਰ ਹੈ। ਉੱਥੇ ਮੈਨੂੰ ਮਲਟੀਨੇਟਰ, ਸੱਪਾਂ ਦੇ ਸਪੈਸ਼ਲਿਸਟ ਡਾਕਟਰ, ਇਹਨਾਂ ਦੇ ਐਂਟੀਵਾਇਰ, ਇੱਕ ਸੱਪ ਲੜੇ ਦੇ ਸਪੈਸ਼ਲ ਲੈਬੋਰਟਰੀ ਹੁੰਦੀ ਆ ਖੂਨ ਵਗੈਰਾ ਚੈੱਕ ਕਰ ਲਈ, ਉਹ ਚੀਜ਼ਾਂ ਦੀ ਸਹੂਲਤ ਮੇਰੇ ਸ਼ਹਿਰ ਵਿੱਚ ਨਹੀਂ ਹੈਗੀ। ਅਤੇ ਜਦੋਂ ਕਿਸੇ ਨੂੰ ਕੋਬਰਾ ਸੱਪ ਕੱਟਦਾ, ਵੱਧ ਤੋਂ ਵੱਧ ਤੁਹਾਡੇ ਕੋਲ 40 ਮਿੰਟ ਦਾ ਟਾਈਮ ਆ। 40 ਮਿੰਟ ਦੇ ਵਿੱਚ ਤੁਸੀਂ ਹਸਪੀਟਲ ਜਾਣਾ, ਐਂਟੀਵਾਇਰ ਲਗਾਉਣੇ, ਫਿਰ ਤੁਹਾਡੀ ਜਿਹੜੀ ਜਾਨ ਵਾ ਬਚ ਸਕਦੀ ਹੈ। ਮੇਰੇ ਏਰੀਏ 'ਚ ਕਿਸੇ ਨੂੰ ਸੱਪ ਕੱਟਦਾ ਵਾ, ਉਹ ਸਰਕਾਰੀ ਹਸਪੀਟਲ ਜਾਂਦਾ ਵਾ, ਪੂਰਾ ਸਹੂਲਤ ਨਾ ਹੋਣ ਕਰਕੇ ਡਾਕਟਰ ਉਹਨੂੰ ਰੈਫਰ ਕਰ ਦਿੰਦੇ ਆ। ਰੈਫਰ ਕਰਦੇ ਹਨ ਤੱਕ ਅੰਮ੍ਰਿਤਸਰ 50 ਕਿਲੋਮੀਟਰ ਦੂਰ ਆ, ਤਰਨ ਤਾਰਨ 25 ਕਿਲੋਮੀਟਰ ਦੂਰ ਆ। ਰਸਤੇ ਦੇ ਵਿੱਚ ਜਾਂਦਿਆਂ ਜਾਂਦੇ ਉਸ ਇਨਸਾਨ ਦੀ ਡੈਥ ਹੋ ਜਾਂਦੀ ਹੈ। ਜਿਹੜੇ ਲੋਕ ਕਹਿੰਦੇ ਆ ਕਿ ਮੇਰੇ ਕੋਲ ਲਿਆਓ, ਮੈਂ ਸੱਪ ਲੜੇ ਦਾ ਇਲਾਜ ਕਰਦਾ, ਮੈਂ ਉਹ ਕਰ ਦਿੰਦਾ, ਮੈਂ ਤੁਹਾਨੂੰ ਦੱਸ ਸਕਦਾ ਹਾਂ ਕਿਹੜੇ ਸੱਪਾਂ ਦਾ ਇਲਾਜ ਕਰਦੇ ਆ, ਕਿਉਂਕਿ ਮੇਰੇ ਏਰੀਏ ਦੇ ਵਿੱਚ ਇੱਕ ਸੱਪ ਨੂੰ ਕਹਿੰਦੇ ਆ ਕੋਬਰਾ, ਮੈਂ ਤੁਹਾਨੂੰ ਦਿਖਾਉਣਾ ਜੀ। ਬਿਲਕੁਲ, ਉਹਨੇ ਫਨ ਖਿਲਾਰਨੀ, ਉਹਦੇ 'ਚ 4 ਪ੍ਰਜਾਤੀਆਂ, ਉਹਨਾਂ 'ਚ ਨੀਰੋਟੋਕਸੀ ਜ਼ਹਿਰ ਆ। ਤੁਸੀਂ ਇੱਕ ਇਹ ਵੀ ਦਾਅਵਾ ਕੀਤਾ ਵਿੱਚ ਜਿਹਦੇ ਵਿੱਚ ਕਹਿ ਰਹੇ ਹੋ ਕਿ ਮਣਕਿਆਂ ਦੇ ਨਾਲ ਕੋਈ ਇਲਾਜ ਨਹੀਂ ਹੁੰਦਾ। ਆਮ ਤੌਰ 'ਤੇ ਸਾਡੇ ਵਰਗੇ ਜਾਂ ਪਿੰਡਾਂ ਦੇ ਲੋਕ ਜਿਹੜੇ ਮਣਕਿਆਂ 'ਤੇ ਵਿਸ਼ਵਾਸ ਹੀ ਬਹੁਤ ਕਰਦੇ ਹੋ, ਕਹਿੰਦੇ ਕਿ ਜਿੱਥੇ ਸੱਪ ਡਸਿਆ ਤਾਂ ਜੋਗੀ ਕੋਲ ਜਾਓ, ਮਣਕਾ ਲਗਾਓ ਔਰ ਜ਼ਹਿਰ ਚੂਸ ਲੈਂਦਾ ਉਹ। ਮੰਨ ਲਓ ਹੁਣ ਮੈਨੂੰ 15 ਮਿੰਟ ਹੋ ਗਏ ਸੱਪ ਦਾ ਜ਼ਹਿਰ ਕੱਟੇ ਨੂੰ, ਇਹ ਮੇਰੀ ਬੋਡੀ ਦੇ ਵਿੱਚ ਚੀਜ਼ ਆ ਗਈ ਆ, ਠੀਕ ਹੈ। ਇਹ ਚੀਜ਼ ਤਾਂ ਮੰਨਦੇ ਜੇ ਇਹ ਸੀ ਨੇ ਵਰਕਆਊਟ ਕਰਦਾ, ਜੇ ਜ਼ਹਿਰੀਲਾ ਸੱਪ ਆ ਤਾਂ 15 ਮਿੰਟ ਦੇ ਵਿੱਚ ਇਹਦੋਂ ਵੀ ਜ਼ਿਆਦਾ ਉਹਨੇ ਵਰਕਆਊਟ ਕਰ ਜਾਣਾ। ਇਹ ਮਣਕੇ ਆ, ਤੁਸੀਂ ਮੈਨੂੰ ਦੱਸੋ ਇਹ 10 ਗ੍ਰਾਮ ਦਾ ਮਣਕਾ, ਇਹ ਪੂਰੀ ਬੋਡੀ ਦੇ ਵਿੱਚੋਂ, ਇਹ ਬਾਂਹ ਦੇ ਵਿੱਚੋਂ ਜ਼ਹਿਰ ਕੱਢਣ ਦਾ ਦਮ ਰੱਖਦਾ? ਤੁਸੀਂ ਪੜ੍ਹੇ ਲਿਖੇ ਇਨਸਾਨ ਜੇ, ਤੁਹਾਨੂੰ ਕੀ ਲੱਗਦਾ ਵਾ ਇਹ ਆਉਂਦੇ ਕਿੱਥੋਂ ਆ, ਕੌਣ ਲੈ ਕੇ ਆਉਂਦਾ, ਫਿਰ ਦਾਅਵਾ ਕਿਉਂ ਕੀਤਾ? ਦੇਖੋ, ਇਹ ਮਣਕੇ ਸਿਰਫ ਜੋਗੀਆਂ ਨੇ ਆਪਣੀ ਰੋਟੀ ਪਾਣੀ ਦਾ ਸਮਾਨ ਬਣਾਇਆ ਵਾ। ਮੈਂ ਖੁਦ ਇੱਕ ਜੋਗੀ ਹਾਂ, ਮੈਨੂੰ ਬਹੁਤ ਜੋਗੀ ਗਾਲਾਂ ਵਗੈਰਾ ਕੱਢਦੇ ਆ, ਕਿਉਂਕਿ ਮੈਨੂੰ ਉਹਨਾਂ ਦੇ ਕੰਮ ਪਸੰਦ ਨਹੀਂ ਹੈਗੇ। ਜਦੋਂ ਵੀ ਮੰਨ ਲਓ ਜੋਗੀ ਕਿਤੇ ਸੱਪ ਫੜਨ ਜਾਊਗਾ, ਉਹਨੇ ਚਾਦਰ ਕੁੜਤਾ ਲਗਾਇਆ ਹੁੰਦਾ, ਇਹ ਲੜ ਦੇ ਵਿੱਚ ਸੱਪ, ਫਿਰ ਜੇਬਾਂ ਦੇ ਵਿੱਚ ਸੱਪ, ਫਿਰ ਕਮੀਜ਼ ਦੇ ਵਿੱਚ ਸੱਪ। ਲੋਕ ਇਹ ਚੀਜ਼ਾਂ ਦਾ ਯਕੀਨ ਨਹੀਂ ਕਰਦੇ, ਲੋਕ ਆਉਂਦੇ ਚੀਜ਼ਾਂ ਜਿਹੜੀਆਂ ਆ ਉਹ ਨਹੀਂ ਹੋ ਸਕਦੀਆਂ, ਪਰ ਮੈਂ ਤੁਹਾਨੂੰ ਉਹ ਚੀਜ਼ਾਂ ਦਾ ਜਿਹੜਾ ਵਾ ਪ੍ਰੈਕਟੀਕਲ ਕਰਕੇ ਦਿਖਾਉਣਾ। ਦੇਖੋ, ਹੁਣ ਮੈਂ ਮੰਨ ਲਓ ਸੱਪ ਫੜਨਾ ਵਾ, ਮੈਂ ਕਿਸੇ ਦੇ ਘਰ ਜਾਣਾ, ਉਹਨੇ ਮੇਰੇ ਕੱਪੜੇ ਵਗੈਰਾ ਚੈੱਕ ਨਹੀਂ ਕਰਦੇ, ਤੁਹਾਨੂੰ ਕੀ ਲੱਗਦਾ ਮੇਰੇ ਕੋਲ ਕੋਈ ਸੱਪ ਹੈਗਾ? ਨਹੀਂ ਹੈਗਾ। ਓਏ, ਦੇਖੋ ਸੱਪ ਆ ਗਿਆ, ਆ ਗਿਆ। ਜੋਗੀ ਆਹ ਕੰਮ ਕਰਦੇ, ਤੇ ਹੁਣ ਤੁਸੀਂ ਦੱਸੋ ਕਿ ਜੋਗੀਆਂ ਦੇ ਖਿਲਾਫ ਮੈਨੂੰ ਬੋਲਣਾ ਚਾਹੀਦਾ ਕਿ ਨਹੀਂ ਬੋਲਣਾ ਚਾਹੀਦਾ? ਠੀਕ ਹੈ ਜੀ। ਇਹ ਤੁਸੀਂ ਇਦਾਂ, ਇਹ ਜ਼ਹਿਰੀਲਾ ਸੱਪ ਨਹੀਂ ਹੈ? ਮੈਂ ਤੁਹਾਨੂੰ ਸਾਰਾ ਕੁਝ ਇਹਦੀ ਜਾਣਕਾਰੀ ਦਿੰਦਾ, ਇੱਕ ਮਿੰਟ। ਸਿਰਫ ਅਜੇ ਮੈਂ ਤੁਹਾਨੂੰ ਇਹਨੇ ਪਾਉਣ ਦੇ ਤਰੀਕੇ ਦੱਸ ਰਿਹਾ ਕਿ ਜੋਗੀ ਜਿਹੜੇ ਸੱਪ ਵਾ ਉਹ ਕਿੱਥੇ ਕਿੱਥੇ ਪਾ ਲੈਂਦੇ ਆ, ਕਿਸ ਟੈਕਨੀਕ ਦੇ ਨਾਲ, ਕਿਸ ਤਰੀਕੇ ਨਾਲ ਪਾ ਲੈਂਦੇ। ਲਓ ਜੀ, ਹੁਣ ਮੈਨੂੰ ਦੱਸੋ, ਤੁਹਾਨੂੰ ਲੱਗਦਾ ਮੇਰੀ ਜੇਬ 'ਚ ਸੱਪ ਹੋਊਗਾ?
ਤੁਹਾਨੂੰ ਮੈਂ ਖਤਰੋਂ ਦੇ ਖਿਲਾੜੀ ਕਹਾਂ ਕਿ ਸੱਪਾਂ ਦੇ ਖਿਲਾੜੀ ਕਹਾਂ, ਤੁਸੀਂ ਜੇਬ 'ਚ ਸੱਪ ਪਾਇਆ ਹੋਇਆ। ਦੇਖੋ ਇਹ ਨਹੀਂ ਗੱਲ, ਪਰ ਜੋਗੀ ਇੱਦਾਂ ਕਰਦੇ ਆ, ਆਪਣਾ ਸੱਪ ਛੱਡ ਕੇ ਫੜ ਲੈਂਦੇ ਆ, ਉਹ ਕਿਤੇ ਵੀ ਸੱਪ ਫੜ ਜਾਂਦੇ ਆ। ਜੇ ਉਹਨਾਂ ਨੂੰ ਇੱਕ ਸੱਪ ਦਾ ਆਰਡਰ ਮਿਲਦਾ ਨਾ ਫੜਨ ਲਈ, ਉਹ ਪੰਜ ਪੰਜ ਸੱਤ ਸੱਤ ਸੱਪ ਫੜ ਲੈਂਦੇ ਆ। ਇਹ ਸੱਪ ਨੂੰ ਕਹਿੰਦੇ ਆ ਰੈਟ ਸਨੇਕ। ਇਹ ਸੱਪ ਦੇ ਵਿੱਚ ਜ਼ਹਿਰ ਨਹੀਂ ਹੈਗਾ, ਮੈਂ ਗੱਲਾਂ ਨਾਲ ਨਹੀਂ, ਹੁਣ ਮੈਂ ਤੁਹਾਨੂੰ ਪ੍ਰੂਫ ਕਰਕੇ ਦਿਖਾਉਣਾ ਵੀ ਇਹ ਸੱਪ ਦੇ ਵਿੱਚ ਜ਼ਹਿਰ ਨਹੀਂ ਹੈਗਾ। ਥੋੜ੍ਹੇ ਦਿਨ ਹੋ ਗਏ, ਇੱਕ ਸੱਪ ਮੇਰੀ ਅੱਖ ਦੀ ਪੁਤਲੀ ਦੇ ਵਿੱਚ ਕੱਟ ਗਿਆ ਸੀ, ਅਤੇ ਮੇਰੀ ਅੱਖ ਦੀ ਲਾਈਟ ਕਾਫੀ ਜ਼ਿਆਦਾ ਘੱਟ ਗਈ, ਅਤੇ ਲੋਕ ਕਹਿੰਦੇ ਭਾਅ ਜੀ ਮਸ਼ਹੂਰ ਹੋਣ ਲਈ ਸਟੈਂਟ ਮਾਰਦੇ ਆ, ਮੈਨੂੰ ਮਸ਼ਹੂਰ ਹੋਣ ਲਈ ਕਿਸੇ ਸਟੈਂਟਾਂ ਦੀ ਜ਼ਰੂਰਤ ਨਹੀਂ ਆ। ਦੇਖੋ ਇਹ ਤੁਸੀਂ ਮੂੰਹ 'ਚ ਕਿਉਂ ਪਾ ਰਹੇ ਹੋ? ਇਹ ਸੱਪ ਦੇ ਵਿੱਚ ਜ਼ਹਿਰ ਨਹੀਂ ਹੈਗਾ, ਇਹ ਬਿਨਾ ਜ਼ਹਿਰ ਵਾਲਾ ਸੱਪ ਆ। ਜਦੋਂ ਮੰਨ ਲਓ ਇਹ ਸੱਪ ਕਿਸੇ ਨੂੰ ਕੱਟਦਾ ਵਾ, ਅਤੇ ਤੁਸੀਂ ਕਿਸੇ ਜੋਗੀ ਕੋਲ ਜਾਂਦੇ, ਉਹਨੇ ਕਹਿਣਾ ਭਗਤਾ ਤੈਨੂੰ ਬਹੁਤ ਜ਼ਹਿਰੀਲਾ ਸੱਪ ਲੜਿਆ, 5-4 ਹਜ਼ਾਰ ਰੁਪਇਆ ਲਵਾਂਗੇ, ਉਹਨੇ ਚੀਰੇ ਲਗਾ ਕੇ ਸਿਰਫ ਇੱਕ ਤੁਹਾਨੂੰ ਦਵਾਈ ਲਗਾਉਣੀ ਹੈ, ਅਤੇ ਤੁਹਾਨੂੰ ਰੱਬ ਰੱਬ ਕਰਨਾ, ਸੱਪ ਕੱਟ ਗਿਆ, ਮੇਰੇ ਬਾਡੀ 'ਚ ਬਲੱਡ ਸੁੱਟਦਾ ਜ਼ਹਿਰ ਆਪਣਾ। ਇਸ ਤਰੀਕੇ ਦੇ ਨਾਲ ਰੱਬ ਰੱਬ ਕਰਨ ਦੇ ਨਾਲ ਉਹ ਜਿਹੜਾ ਸੱਪ ਦਾ ਜ਼ਹਿਰ ਉਹ ਜਾਂਦਾ ਕਿੱਥੇ? ਲੋਕਾਂ ਨੂੰ ਕਿੱਦਾਂ ਪਤਾ ਹੋਏਗਾ ਸਾਨੂੰ ਜ਼ਹਿਰੀਲੇ ਸੱਪ ਨੇ ਨਹੀਂ ਕੱਟਿਆ? ਵੱਖਰੇ ਵੱਖਰੇ ਤਰ੍ਹਾਂ ਦੇ ਸੱਪ ਤੁਰੇ ਫਿਰਦੇ ਨੇ, ਕਿਤੇ ਵੀ ਘਰ ਦੇ ਵਿੱਚ ਆ ਜਾਂਦੇ। ਦੇਖੋ ਸੱਪ ਭਾਵੇਂ ਕਿਸੇ ਨੂੰ ਜ਼ਹਿਰੀਲਾ ਕੱਟਿਆ ਭਾਵੇਂ ਨਹੀਂ ਕੱਟਿਆ, ਉਹਦਾ ਇਲਾਜ ਡਾਕਟਰ ਕੋਲ ਆ। ਜਦੋਂ ਮੰਨ ਲਓ ਤੁਹਾਨੂੰ ਸੱਪ ਜ਼ਹਿਰੀਲਾ ਨਹੀਂ ਕੱਟਿਆ, ਤੁਸੀਂ ਡਾਕਟਰ ਕੋਲ ਜਾਣਾ ਵਾ, ਡਾਕਟਰ ਨੇ ਤੁਹਾਡੀ ਨਾੜ ਦੇ ਵਿੱਚੋਂ ਬਲੱਡ ਲੈਣਾ, ਉਹਨਾਂ ਬਲੱਡ ਲੈ ਕੇ ਲੈਬੋਰਟਰੀ ਦੇ ਉੱਤੇ ਚੈੱਕ ਕਰਨਾ, ਉਹਨਾਂ ਨੇ ਤੁਹਾਨੂੰ ਚੈੱਕ ਕਰਕੇ ਦੱਸ ਦੇਣਾ ਤੁਹਾਨੂੰ ਸੱਪ ਲੜਿਆ ਵੀ ਆ ਕਿ ਨਹੀਂ ਲੜਿਆ। ਹੁਣ ਜਿਹੜੇ ਜੋਗੀ ਜਾਂ ਸੱਪ ਲੜੇ ਦਾ ਦਾਅਵਾ ਕਰਦੇ ਆ ਕਿ ਸਾਡੇ ਕੋਲ ਆ ਜਾਓ ਅਸੀਂ ਉਹ ਬੰਦੇ ਨੂੰ ਬਚਾ ਦਾਂਗੇ, ਉਹਨੂੰ ਭਾਵੇਂ ਚੂਹਾ ਦੰਦੀ ਵੱਢ ਜੇ, ਭਾਵੇਂ ਕਿਸੇ ਨੂੰ ਛਿਪਕਲੀ ਵੱਢ ਜੇ, ਭਾਵੇਂ ਕਿਸੇ ਨੂੰ ਤੁਰੇ ਜਾਂਦੇ ਆ ਕੰਡਾ ਵੱਜ ਜੇ, ਉਹਨਾਂ ਲਈ ਉਹ ਸੱਪ ਹੀ ਆ। ਉਹਨਾਂ ਨੇ ਇਹ ਨਹੀਂ ਕਹਿਣਾ ਕਿ ਤੁਹਾਨੂੰ ਚੂਹੇ ਨੇ ਦੰਦੀ ਕੱਟੀ ਆ ਜਾਂ ਤੁਹਾਨੂੰ ਕੋਕਰੋਚ ਨੇ ਦੰਦੀ ਕੱਟੀ ਆ ਜਾਂ ਛਿਪਕਲੀ ਨੇ ਦੰਦੀ ਕੱਟੀ ਆ, ਉਹਨਾਂ ਲਈ ਸੱਪ ਆ, ਕਿਉਂਕਿ ਉਹਨਾਂ ਨੇ ਸੱਪ ਬਣਾ ਕੇ ਤੁਹਾਡੇ ਕੋਲੋਂ 2-4-5 ਹਜ਼ਾਰ ਰੁਪਇਆ ਲੈਣਾ ਵਾ। ਇਹ ਛੋਟਾ ਹੋਣ ਕਰਕੇ ਜ਼ਹਿਰ ਨਹੀਂ, ਵੱਡਾ ਹੋਏਗਾ ਜ਼ਹਿਰ ਹੋਏਗਾ ਕਿ ਇਹਦੇ 'ਚ ਹੁੰਦਾ ਹੀ ਨਹੀਂ? ਇਹ ਲਗਭਗ ਮੇਰੇ ਤੋਂ ਲੰਬਾ ਅਤੇ ਲਗਭਗ ਮੇਰੇ ਗੁੱਠ ਜਿੱਦਾਂ ਮੋਟਾ, ਜਿਹੜੇ ਆਮ ਆਪਾਂ ਖੇਤਾਂ 'ਚ ਪੀਲੇ ਰੰਗ ਦੇ ਸੱਪ ਦੇਖ ਰਹੇ ਇਹ ਉਹ ਸੱਪ ਆ। ਇਹਨੂੰ ਰੈਟ ਸਨੇਕ ਕਹਿੰਦੇ ਆ, ਗੇਹੂੰ ਰੰਗ ਧਾਮੀਆਂ ਵੀ ਕਹਿੰਦੇ ਆ, ਇਹ ਸੱਪ ਨੂੰ ਧਾਮਨ ਵੀ ਕਹਿੰਦੇ ਆ ਅਤੇ ਘੋੜਾ ਪਿਛਾੜ ਵੀ ਕਹਿੰਦੇ ਆ। ਇਹ ਸੱਪ ਜੀ ਇੱਕ ਕਲੈਰਿਟੀ ਆ ਕਿ ਪੂਰਾ ਵੱਡਾ ਹੋਏ 5-4 ਫੁੱਟ, ਇਹਨੂੰ ਵਾਹਨ ਦੇ ਵਿੱਚ ਛੱਡ ਦਿਓ, ਤੁਸੀਂ ਇਹਦੇ ਨਾਲ ਬਰਾਬਰ ਭੱਜ ਨਹੀਂ ਸਕਦੇ, ਕਿਉਂਕਿ ਕਈ ਵਾਰੀ ਮੈਨੂੰ ਆਰਡਰ ਮਿਲਦੇ ਆ ਬੈਗ ਵਗੈਰਾ ਤੋਂ ਸੱਪ ਨਿਕਲਿਆ ਆਇਓ, ਜਦੋਂ ਫਿਰ ਉਹ ਸੱਪ ਨੂੰ ਫੜਨ ਲਈ ਰੈਸਕਿਊ ਕਰਨ ਲਈ ਉਹ ਪੈਲੀ ਵਿੱਚ ਉੱਤਰ ਜਾਂਦਾ, ਫਿਰ ਉਹ ਸੱਪ ਦੇ ਬਰਾਬਰ ਨਹੀਂ ਭਾਜੀ ਭੱਜਦਾ, ਉਹਨੂੰ ਦੇਖਣਾ ਪੈਂਦਾ ਕਿੰਨੀ ਦੂਰ ਤੱਕ ਭੱਜਦਾ। ਜਦੋਂ ਫਿਰ ਉਹ ਕਿਸੇ ਰੁੱਢ ਰਾਡ 'ਚ ਵੜਦਾ ਵਾ, ਫਿਰ ਉਸਨੂੰ ਕਈ ਦੇ ਨਾਲ ਉਸ ਜਗ੍ਹਾ ਨੂੰ ਪੁੱਟ ਕੇ ਕੱਢਣਾ ਪੈਂਦਾ ਵਾ। ਕਿੰਨੇ ਸਾਲ ਦਾ ਤੁਹਾਡਾ ਤਜਰਬਾ, ਕਿੰਨੇ ਸਾਲ ਦਾ ਹੈ ਸੱਪ ਫੜਨ ਦਾ? ਹਾਂਜੀ ਤਜਰਬਾ ਲਗਭਗ ਮੈਨੂੰ 15 ਸਾਲ ਹੋ ਗਿਆ। ਦੇਖੋ ਸੱਪ ਨੇ ਬਾਈਟ ਕਰਤੀ, ਇਹਨੇ ਆਹ ਦੇਖੋ, ਇਹ ਦੇਖੋ ਇਸ ਟਾਈਮ, ਹਾਂ ਤੁਹਾਡਾ ਲਹੂ ਨਿਕਲ ਆਇਆ, ਦੇਖੋ ਬਾਈਟ ਕਰਤੀ, ਹਾਂ ਕੀਤੀ ਬਾਈਟ। ਇਹ ਤੁਹਾਨੂੰ ਫਿਰ ਜ਼ਹਿਰ ਚੜੇਗਾ? ਇਹਦੇ ਵਿੱਚ ਜ਼ਹਿਰ ਹੀ ਨਹੀਂ ਹੈਗਾ ਤੇ ਚੜਨਾ ਕੀ ਹੈ ਜੀ? ਇਹ ਦੇਖੋ ਬਾਈਟ ਕਰਤੀ, ਆ ਬਾਈਟ ਆ ਗਈ ਹੈ ਨਾ, ਬਲੱਡ ਦੇ ਲਹੂ ਆ ਗਿਆ। ਦੇਖੋ ਇਹ ਤੁਸੀਂ ਚੱਲਦੇ ਇੰਟਰਵਿਊ 'ਚ ਕਹਿ ਰਹੇ ਹੋ ਕਿ ਨਹੀਂ, ਪਰਮਾਤਮਾ ਨਾ ਕਰੇ ਕਿ ਇੱਦਾਂ ਕਦੇ ਹੋ ਜਾਵੇ ਤੁਹਾਨੂੰ ਇਹ ਜ਼ਹਿਰ ਚੜ ਜਾਵੇ, ਇਹ ਤਾਂ ਨਹੀਂ ਹੁੰਦਾ ਕਿ ਚੱਲਦੇ ਇੰਟਰਵਿਊ 'ਚ ਤੁਸੀਂ ਇੱਕ ਵੱਡਾ ਦਾਅਵਾ ਕਰ ਰਹੇ ਹੋ ਕਿ ਇੱਦਾਂ ਨਹੀਂ? ਦੇਖੋ ਮੈਂ ਜ਼ਬਾਨ ਜ਼ਬਾਨ ਜੋੜ ਦੇਣਾ, ਮੈਂ 2-4 ਦੰਦੀਆਂ ਹੋਰ ਖਾ ਲੈਣਾ, ਮੈਂ ਇਹ ਸੱਪ ਨੂੰ ਨਹੀਂ ਇੱਦਾਂ ਪਕੜਦਾ। ਹਾਂਜੀ ਇਹ ਜਿਹੜਾ ਸੱਪ ਆ ਮੈਂ ਇਹਨੂੰ ਨਹੀਂ ਇੱਦਾਂ ਪਕੜਦਾ, ਕਿਉਂਕਿ ਇਸ ਚੀਜ਼ ਨੂੰ ਮੈਂ ਹਮੇਸ਼ਾ ਗਲਵਸ ਦੇ ਨਾਲ ਪਕੜਦਾ। ਇਹ ਸੱਪ ਦੇ ਦੰਦ ਹੁੰਦੇ ਆ, ਦੇਖੋ ਤੁਹਾਡੇ ਬਲੱਡ ਆ ਰਿਹਾ ਦੇਖ ਰਹੇ ਅਸੀਂ, ਬਿਲਕੁਲ। ਤੇ ਤੁਹਾਡਾ ਤਜਰਬਾ ਕਿੰਨਾ ਇਸ ਲਾਈਨ ਦੇ ਵਿੱਚ ਹੋ ਗਿਆ? ਲਗਭਗ 17-18 ਸਾਲ ਹੋ ਚੁੱਕੇ ਆ ਜੀ, ਕੋਬਰਾ ਵੀ ਕੱਟ ਚੁੱਕਿਆ ਵਾ, ਕਾਫੀ ਜ਼ਹਿਰੀਲੇ ਸੱਪ ਕੱਟੇ ਆ। ਇੱਕ ਥੋੜੇ ਦਿਨ ਪਹਿਲਾਂ ਅੱਖ ਦੀ ਪੁਤਲੀ 'ਚ ਸੱਪ ਕੱਟ ਗਏ, ਇਸ ਤਰ੍ਹਾਂ ਬੂਟੇ ਤੋਂ ਰੈਸਕਿਊ ਕਰ ਰਿਹਾ ਸੀ, ਉਹਨੂੰ ਉਤਾਰਿਆ ਐਨਕ ਲੱਗੀ ਹੋਈ ਸੀ, ਉਹ ਸਿੱਧਾ ਐਨਕ ਦੇ ਫਰੇਮ 'ਚ, ਉਹਨੇ ਵਾਈਟ ਪੁਤਲੀ 'ਚ ਦੰਦੀ ਕੱਟੀ, ਅੱਖ ਦੀ ਇੱਕ ਦੀ ਲਾਈਟ ਲਗਭਗ 80% ਡਾਊਨ ਹੋ ਚੁੱਕੀ। ਇਹ ਇਹ ਇਕੱਲੇ ਜੇ ਤੁਹਾਨੂੰ ਜ਼ਹਿਰ ਨਹੀਂ ਚੜ ਰਿਹਾ ਜਾਂ ਸਾਡੇ ਵਰਗੇ ਆਮ ਇਨਸਾਨ ਹੈ ਅਸੀਂ ਹੱਥ ਫੜਾਂਗੇ ਸਾਨੂੰ ਇਹਦਾ ਜ਼ਹਿਰ? ਦੇਖੋ ਸੱਪ ਫੜਨ ਦੀ ਇੱਕ ਟੈਕਨੀਕ ਹੈ, ਦੇਖੋ ਇਹ ਢਿੱਲੇ ਹੱਥਾਂ ਨਾਲ ਸੱਪ ਫੜਨਾ, ਇਹ ਦੇਖੋ ਇਹ ਮੇਰੀ ਉਂਗਲ ਹੈ, ਸਾਰਾ ਕੁਝ ਹੈ, ਇਹਨੇ ਕੁਛ ਨਹੀਂ ਕਹਿਣਾ, ਮਾੜਾ ਜਿਹਾ ਇਹਨੂੰ ਦਬਾਅ ਇਸ ਤਰੀਕੇ ਨਾਲ ਦਿੱਤਾ, ਇਹਨੇ ਕੱਟ ਦੇਣਾ ਵਾ। ਇਹ ਸਿਸਟਮ ਹੈ, ਇਸ ਸੱਪ ਦੇ ਵਿੱਚ ਬਿਲਕੁਲ ਵੀ ਜ਼ਹਿਰ ਨਹੀਂ ਹੈਗਾ। ਜੇ ਇਹਨੂੰ ਡਰ ਕੇ ਫੜੋਗੇ, ਜੇ ਤੁਹਾਡੇ ਕੋਲੋਂ ਸੱਪ ਡਰ ਗਿਆ ਤਾਂ ਫਿਰ ਉਹਨੇ ਦੰਦੀ ਕੱਟਣੀ ਆ। ਇਸ ਟਾਈਮ ਮੈਨੂੰ ਪਤਾ ਵਾ ਕਿ ਮੇਰੇ ਹੱਥਾਂ ਦੇ ਵਿੱਚ ਬਿਲਕੁਲ ਸੇਫ ਹੈ, ਇਹਨੇ ਦੰਦੀ ਨਹੀਂ ਕੱਟਣੀ। ਬਿਲਕੁਲ ਤੁਹਾਡਾ 17 ਸਾਲ ਦਾ ਤੁਸੀਂ ਕਹਿ ਰਹੇ ਹੋ ਤਜਰਬਾ ਹੈ, ਬਹੁਤ ਸਾਰੇ ਸੱਪ ਫੜੇ, ਤੁਹਾਨੂੰ ਕਈ ਵਾਰ ਸੱਪ ਨੇ ਦੱਸਿਆ ਕਿ ਇੱਦਾਂ ਹੋਇਆ ਕਦੀ ਕਿ ਤੁਸੀਂ ਸੱਪ ਦੇ ਡੱਸੇ ਤੁਹਾਡੇ ਮੌਤ ਦੇ ਮੂੰਹ ਚਲੇ ਜਾਣ? ਵੈਸੇ ਤੁਹਾਡਾ ਕੰਮ ਹੀ ਮੌਤ ਦੇ ਮੂੰਹ 'ਚ ਜਾਣ ਵਾਲਾ ਹੈ, ਔਰ ਕਦੀ ਇੱਦਾਂ ਹੋਇਆ ਤੁਹਾਨੂੰ ਡੱਸਿਆ ਹੋਵੇ ਸੱਪ ਨੇ ਅਤੇ ਲੰਬਾ ਸਮਾਂ ਮੰਜੇ 'ਤੇ ਵੀ ਪਏ ਹੋ ਕਦੀ? ਇੱਕ ਵਾਰੀ ਸੱਪ ਕੱਟਿਆ, 1.5 ਮਹੀਨਾ ਮੰਜੀ ਦੇ ਉੱਤੇ ਮਤਲਬ ਬਾਲਟਾ ਰੱਖ ਕੇ ਬਾਥਰੂਮ ਵਗੈਰਾ ਕੀਤਾ ਵਾ, ਇਹ ਪੂਰੀ ਲੱਤ ਜਿਹੜੀ ਆ ਗਲ ਚੁੱਕੀ ਸੀ, ਕੋਬਰਾ ਸੱਪ ਕੱਟਿਆ ਸੀ, ਜ਼ਹਿਰ ਕੱਢਤਾ ਸੀ, ਕੱਟਣ ਤੋਂ ਬਾਅਦ ਲੱਤ ਜਿਹੜੀ ਆ ਗਲ ਚੁੱਕੀ ਸੀ, ਜਿਸ ਤਰ੍ਹਾਂ ਤੁਸੀਂ ਕਹਿੰਦੇ ਕੱਖ ਲੱਗਾ ਹੋਇਆ, ਮੇਰੇ ਕੋਲ ਉਸ ਚੀਜ਼ ਦੀਆਂ ਵੀਡੀਓ ਹੈਗੀਆਂ, ਕੱਟੇ ਦੀਆਂ ਵੀਡੀਓ ਹੈਗੀਆਂ, ਜਿੱਥੇ ਚੀਰੇ ਦਿੱਤੇ ਆ ਉਸ ਚੀਜ਼ ਦੀ ਵੀਡੀਓ ਹੈਗੀ ਆ, ਫਿਰ ਜਿੱਥੇ ਉਹ ਲੱਤ ਥੋੜ੍ਹੀ ਖਰਾਬ ਹੋਈ ਉਸ ਚੀਜ਼ ਦੀ
ਪੂਰੀ ਲੱਤ ਬਲਾਸਟ ਹੋ ਗਈ ਹੈ, ਪਾਟ ਗਈ ਹੈ ਲੱਤ, ਉਸ ਚੀਜ਼ ਦੀ ਵੀਡੀਓ ਹੈਗੀ ਤੁਹਾਡੀ ਲੱਤ ਦੀ? ਹਾਂਜੀ ਮੇਰੀ ਲੱਤ ਦੀ ਉਹ ਵੀਡੀਓ ਹੈਗੀ, ਹੁਣ ਬਿਲਕੁਲ ਸਹੀ ਹੈ, ਨਿਸ਼ਾਨ ਅਜੇ ਵੀ ਹੈਗੇ ਉਸ ਚੀਜ਼ ਦੇ। ਹਾਂ ਠੀਕ ਹੈ ਬਿਲਕੁਲ। ਤੇ ਫਿਰ ਤੁਸੀਂ ਆਪਣਾ ਇਲਾਜ ਆਪ ਹੀ ਕੀਤਾ ਜਾਂ ਕਿਸੇ ਤੋਂ ਕਰਵਾਇਆ? ਨਹੀਂ, ਦੇਸੀ ਦਵਾਈਆਂ ਦੇ ਨਾਲ ਇਲਾਜ ਆਪ ਕਰ ਲੈਣੇ। ਜਦੋਂ ਕੋਈ ਵੀ ਜ਼ਖਮ ਪੁਰਾਣਾ ਹੁੰਦਾ ਵਾ, ਕੁਝ ਮੈਡੀਕਲ ਦੀ ਜ਼ਰੂਰਤ ਪੈਂਦੀ ਹੈ, ਜਿਸ ਤਰ੍ਹਾਂ ਕੁਝ ਖੂਨ 'ਚ ਇਨਫੈਕਸ਼ਨ ਵੱਧ ਜਾਂਦੀ ਆ, ਕੁਝ ਟੀਕੇ ਹੁੰਦੇ ਆ ਇਨਫੈਕਸ਼ਨ ਕੰਟਰੋਲ ਕਰਨ ਲਈ, ਕੁਝ ਰੇਸ਼ਾ ਸਕਾਉਣ ਲਈ ਟੈਬਲੇਟ ਹੁੰਦੇ ਆ, ਗੋਲੀਆਂ ਹੁੰਦੀਆਂ ਵਾ, ਬਾਕੀ ਫਿਰ ਦੇਸੀ ਇਲਾਜ ਅਸੀਂ ਆਪਣਾ ਆਪ ਹੀ ਕਰਦੇ। ਜਿਵੇਂ ਬਹੁਤ ਸਾਰੇ ਅਸੀਂ ਵੀਡੀਓ ਦੇਖੀਆਂ ਕਿ ਛੋਟੇ ਛੋਟੇ ਬੱਚਿਆਂ ਦੇ ਘਰਾਂ ਦੇ ਵਿੱਚ ਹੀ ਸੱਪ ਆ ਜਾਂਦਾ ਹੈ, ਮੌਤ ਹੋ ਜਾਂਦੀ, ਬੱਚੇ ਨੂੰ ਨਹੀਂ ਪਤਾ ਹੁੰਦਾ, ਡੱਸ ਜਾਂਦੇ ਸੱਪ, ਹੈ ਨਾ? ਤਾਂ ਮੈਂ ਵੀਡੀਓ 'ਚ ਦੇਖ ਰਹੀ ਸੀ ਤੁਸੀਂ ਇੱਕ ਸਿੰਜ ਫੜੀ ਹੋਈ ਸੀ, ਤੁਸੀਂ ਉਹਦਾ ਇਲਾਜ ਦੱਸ ਰਹੇ ਸੀ ਕਿ ਪਹਿਲਾਂ ਫਸਟ ਏਡ ਕੀ ਦੇਣੀ ਹੈਗੀ ਆ। ਤਾਂ ਮੁੱਢਲੀ ਸਹਾਇਤਾ ਜੇਕਰ ਘਰ ਦੇ ਵਿੱਚ ਕਿਸੇ ਨੂੰ ਸੱਪ ਡੱਸ ਜਾਂਦਾ ਹੈ, ਔਰ ਸਾਡੇ ਕੋਲ ਸਮਾਂ ਬੜਾ ਸੀਮਤ ਹੁੰਦਾ ਹੈ, ਅਸੀਂ ਹਸਪਤਾਲ ਨਹੀਂ ਪਹੁੰਚ ਸਕਦੇ, ਡਾਕਟਰ ਸਾਡੇ ਤੋਂ ਦੂਰ ਨੇ, ਕਈ ਪਿੰਡਾਂ ਦੇ ਜਿਹੜੇ ਡਾਕਟਰ ਹਸਪਤਾਲ ਵੱਡੇ ਵੱਡੇ ਦੂਰ ਹੁੰਦੇ ਨੇ, ਤਾਂ ਉਹਨਾਂ ਦਾ ਕੀ ਇਲਾਜ ਹੋਏਗਾ? ਦੇਖੋ ਮੰਨ ਲਓ ਪੈਨ ਹੈਗਾ ਕਿਸੇ ਕੋਲ, ਪੈਨ ਗੱਡੀ 'ਚ ਪਿਆ ਹੈ, ਮੰਨ ਲਓ ਜਿਸ ਤਰ੍ਹਾਂ ਇਸ ਜਗ੍ਹਾ 'ਤੇ ਹੁਣ ਮੈਨੂੰ ਸੱਪ ਕੱਟ ਚੁੱਕਿਆ, ਇਸ ਚੀਜ਼ ਨੂੰ ਰੱਸੀ ਸਮਝ ਲਓ, ਮੈਂ ਇਸ ਚੀਜ਼ ਦੇ ਨਾਲ ਬਰੀਕ ਕਿਸੇ ਡੋਰੀ ਨਾਲ ਇਸ ਚੀਜ਼ ਨੂੰ ਬੰਨ ਲੈਣਾ, ਠੀਕ ਹੈ ਜੀ, ਬੰਨ ਲਿਆ, ਫਿਰ ਮੈਂ ਇਹਨੂੰ ਕੱਟ ਲਗਾਉਣੇ, ਕੱਟ ਲਗਾ ਕੇ ਅੱਜ ਮੇਰੇ ਕੋਲ ਸਰਿੰਜ ਨਹੀਂ ਹੈਗੀ, ਸਰਿੰਜ ਤੁਸੀਂ ਐਗਜ਼ਾਮਪਲ ਦੇ ਰਹੇ ਹੋ, ਤੁਹਾਡੇ ਸੱਪ ਨੇ ਇੱਥੇ ਦੱਸਿਆ, ਇੱਥੇ ਦੱਸ ਲਿਆ, ਇਸ ਜਗ੍ਹਾ ਤੋਂ ਬੰਨ ਲਿਆ, ਬਿਲਕੁਲ, ਫਿਰ ਮੈਂ ਕੱਟ ਲਗਾਉਣੇ ਆ, ਕੱਟ ਲਗਾ ਕੇ ਅੱਜ ਮੇਰੇ ਕੋਲ ਸਰਿੰਜ ਨਹੀਂ ਹੈਗੀ, ਫਿਰ ਮੈਂ ਸਰਿੰਜ ਨੂੰ ਜਿਹੜੀ ਨੀਡਲ ਵਾਲੀ ਚੀਜ਼ ਹੁੰਦੀ ਆ ਉਹ ਮੈਂ ਅੱਗੋਂ ਕੱਟ ਦਿੰਦਾ ਵਾਂ, ਅਤੇ ਉਹਦੀ ਸਾਈਡ ਘੁਮਾਉਣੀ ਪੈਂਦੀ ਹੈ ਸਾਨੂੰ, ਸਾਈਡ ਘੁਮਾ ਕੇ ਤਾਂ ਫਿਰ ਉਹ ਸਰਿੰਜ ਰੱਖ ਕੇ ਉਹ ਚੀਜ਼ ਨੂੰ ਖਿੱਚਣਾ ਪੈਂਦਾ ਵਾ, ਉਹ ਇੱਕ ਜਿਹੜਾ ਅਸੀਂ ਸੱਪ ਕੱਟੇ ਦਾ ਇਲਾਜ ਆ ਅਸੀਂ 30 ਸੈਕਿੰਡ ਦੇ ਵਿੱਚ ਸ਼ੁਰੂ ਕਰ ਲੈਂਦੇ ਹਾਂ, ਘੜੀ ਦਾ ਟਾਈਮ ਵੇਖ ਕੇ 30 ਸੈਕਿੰਡ ਚੀਜ਼ ਬੰਨਣੀ, ਚੀਰਾ ਦੇਣਾ, ਸਰਿੰਜ ਲਗਾਉਣੀ, ਉਸ ਤੋਂ ਬਾਅਦ ਜੋ ਅਸੀਂ ਇਸ ਚੀਜ਼ ਨੂੰ ਕਹਿੰਦੇ ਹਾਂ ਠਿਕਰੀ ਨਿਸ਼ਾਦਰ, ਇਹ ਇੱਕ ਲੂਣ ਹੀ ਆ, ਇਹਦਾ ਪਾਊਡਰ ਬਣਾਇਆ ਹੁੰਦਾ, ਫਿਰ ਅਸੀਂ ਉਹ ਚੀਰੇ ਦੇ ਵਿੱਚ ਇਸ ਚੀਜ਼ ਦਾ ਪਾਊਡਰ ਭਰਦੇ ਹਾਂ, ਇਹ ਚੀਜ਼ਾਂ ਦਾ ਨੁਕਸਾਨ ਨਹੀਂ ਹੈਗਾ, ਚੀਰਾ ਹਮੇਸ਼ਾ ਇੱਕ ਵਾਂਗੂ ਦੇਣਾ, ਜਿਸ ਤਰੀਕੇ ਦਾ ਇਸ ਤਰੀਕੇ ਦਾ ਵਾ, ਜਦੋਂ ਸਾਨੂੰ ਪਤਾ ਵਾ ਕਿ ਸਾਨੂੰ ਸੱਪ ਜ਼ਹਿਰੀਲਾ ਕੱਟ ਚੁੱਕਿਆ, ਅਸੀਂ ਉਸ ਚੀਜ਼ ਨੂੰ ਬੰਨ ਲਿਆ, ਚੀਰੇ ਦੇ ਲਏ, ਸਰਿੰਜ ਲਗਾ ਲਈ, ਇਹ ਠਿਕਰੀ ਨਿਸ਼ਾਦਰ ਲਾ ਲਿਆ, ਫਿਰ ਉਹਨੂੰ ਹੈਵੀ ਕਰਨ ਲਈ ਸਾਡੇ ਕੋਲ 2 ਦਵਾਈਆਂ ਹੋਰ ਹੁੰਦੀਆਂ, ਇਹ ਜਿਹੜੀਆਂ 2 ਦਵਾਈਆਂ ਇਹ ਆਮ ਨਹੀਂ ਹੈਗੀਆਂ, ਇਹਨੂੰ ਬਹੁਤ ਹੈਵੀ ਆਪਾਂ ਜਿਹੜੇ ਜ਼ਹਿਰ ਵਾ ਕਹਿ ਸਕਦੇ ਹਾਂ, ਕਿਉਂਕਿ ਜ਼ਹਿਰ ਨੂੰ ਜ਼ਹਿਰ ਮਾਰਦਾ, ਜਿਹੜੇ ਡਾਕਟਰ ਜ਼ਹਿਰ ਦੇ ਟੀਕੇ ਲਗਾਉਂਦੇ ਆ ਸੱਪ ਲੜੇ ਦੇ, ਉਹ ਇਹਨਾਂ ਦੇ ਜ਼ਹਿਰ ਤੋਂ ਹੀ ਭਾਜੀ ਤਿਆਰ ਹੁੰਦੇ, ਇਹ ਮੇਰੇ ਕੋਲ ਵੀ 2 ਜ਼ਹਿਰ ਹੈ, ਫਿਰ ਮੈਂ ਉਹ ਨਿਸ਼ਾਤਰ ਦੇ ਉੱਪਰ ਬਿਲਕੁਲ ਖੰਡ ਦੇ ਦਾਣੇ ਜਿੰਨਾ ਜ਼ਹਿਰ ਰੱਖਣਾ ਹੁੰਦਾ, ਅਤੇ ਉਸ ਚੀਜ਼ ਦੀ ਕੰਪੈਸਿਟੀ ਜਿਹੜੀ ਉਹ ਵੱਧ ਜਾਂਦੀ ਹੈ, ਅਤੇ ਉਹ ਜਿਹੜੇ ਜ਼ਹਿਰ ਦਾ ਅਸਰ ਵਾ ਖਤਮ ਹੋ ਜਾਂਦਾ ਵਾ, ਪਰ ਸ਼ਰਤ ਵਾ ਕਿ ਤੁਸੀਂ ਸਿਰਫ ਉਹ ਚੀਜ਼ ਨੂੰ ਬੰਨਣਾ, ਜਿਸ ਤਰ੍ਹਾਂ ਆਰਮੀ ਵਾਲੇ ਹੁੰਦੇ ਆ, ਕਿਸੇ ਨੂੰ ਪੁੱਛ ਲੈਣਾ ਕਿ ਆਰਮੀ ਵਾਲੇ ਕਿਸ ਤਰੀਕੇ ਨਾਲ ਚੀਰਾ ਦਿੰਦੇ, ਆਰਮੀ ਦੀ ਟ੍ਰੇਨਿੰਗ 'ਚ ਚੀਰਾ ਦੱਸਿਆ ਜਾਂਦਾ, ਜਿਸ ਤਰ੍ਹਾਂ ਇੱਕ ਵਾਇਆ ਹੋਇਆ ਇਸ ਤਰੀਕੇ ਨਾਲ ਚੀਰਾ ਦੇਣਾ, ਇਸ ਚੀਜ਼ ਨੂੰ ਬੰਨਣਾ, ਸਰਿੰਜ ਲਗਾਉਣੀ, ਨਿਸ਼ਾਦਰ ਲਗਾਉਣਾ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਇਹ ਨਹੀਂ ਕਰਨਾ ਕਿ ਤੁਸੀਂ ਕਿਸੇ ਆਮ ਜਿਹੇ ਡਾਕਟਰ ਵੱਲ ਜਾਓ, ਤੁਸੀਂ ਜ਼ਿਲ੍ਹੇ ਦੇ ਸਰਕਾਰੀ ਹਸਪੀਟਲ 'ਚ ਭੱਜਣਾ ਵਾ, ਜਿਹੜੇ ਇਨਸਾਨ ਸੱਪ ਲੜੇ ਦੇ ਚੀਰਾ ਨਹੀਂ ਦਿੰਦੇ ਜਾਂ ਇਹ ਚੀਜ਼ਾਂ ਨਹੀਂ ਵਰਤਦੇ, ਉਹਨਾਂ ਦੀ ਡੈਥ ਲਗਭਗ ਜ਼ਿਆਦਾ ਹੋਣੀ ਤੈਅ ਵਾ, ਉਹਦਾ ਕਾਰਨ ਇਹ ਹੈ ਜਦੋਂ ਤੁਸੀਂ ਚੀਰਾ ਦੇ ਦਿਓਗੇ ਮੌਕੇ 'ਤੇ ਇੱਕ ਅੱਧੇ ਮਿੰਟ 'ਚ ਉਹ ਚੀਜ਼ ਬੰਨ ਦੋਗੇ, ਜਿਹੜੇ ਜ਼ਹਿਰ ਨੇ ਤਾਂ ਜਾ ਕੇ ਤੁਹਾਡੇ ਔਰਗਨ ਜਿਹੜੇ ਆ ਜਿੱਦਾਂ ਕਿਡਨੀ ਹਾਰਟ ਗੁਰਦੇ ਡੈਮੇਜ ਕਰਨੇ ਆ, ਉਹ ਚੀਜ਼ ਉਹ ਲਹੂ ਦੇ ਨਾਲ ਨਿਕਲਣੀ ਸ਼ੁਰੂ ਹੋ ਜਾਂਦੀ ਆ। ਜਿਹੜੇ ਇਨਸਾਨ ਮਣਕੇ ਦਾ ਦਾਅਵਾ ਕਰਦੇ ਆ ਕਿ ਆਹ ਮਣਕਾ ਸਾਡੇ ਚਾਚੇ ਕੋਲ, ਤਾਏ ਕੋਲ, ਫੁੱਫੜ ਕੋਲ ਆ, ਉਹ ਆਪਣੀ ਮੌਤ ਨੂੰ ਮਾਸੀ ਕਹਿੰਦੇ ਆ ਮਣਕਾ ਲਵਾ ਕੇ। ਮਣਕਾ ਸੱਪ ਦਾ ਜ਼ਹਿਰ ਕੱਟਣ ਦਾ ਦਮ ਨਹੀਂ ਰੱਖਦਾ, ਮਣਕਾ ਸਿਰਫ ਦਮ ਰੱਖਦਾ ਵਾ ਸੱਪ ਲੜੇ ਦੱਸਣ ਦਾ, ਕਿ ਸੱਪ ਲੜਿਆ ਕਿ ਨਹੀਂ ਲੜਿਆ। ਇਹ ਜਦੋਂ ਮੰਨ ਲਓ ਕਿਸੇ ਸੱਪ ਲੜਿਆ ਤਾਂ ਇਹਦਾ ਰੰਗ ਚੇਂਜ ਹੁੰਦਾ ਹੈ? ਕੋਈ ਰੰਗ ਚੇਂਜ ਨਹੀਂ ਹੁੰਦਾ। ਕਿੱਦਾਂ ਪਤਾ ਲੱਗਦਾ? ਮਤਲਬ ਸੱਪ ਲੜਿਆ ਵਾ, ਲੋਕਾਂ ਦੀ ਇਹ ਮੰਨਣੀ ਆ ਕਿ ਸੱਪ ਲੜਿਆ ਵਾ, ਅਸੀਂ ਆ ਮਣਕਾ ਲਗਾਤਾ ਤੇ ਮਣਕਾ ਦੁੱਧ ਦੇ ਵਿੱਚ ਪਾਇਆ, ਦੁੱਧ ਦੀ ਲੱਸੀ ਬਦਲ ਗਈ, ਗੱਲ ਛੋਟੀ ਜਿਹੀ ਆ, ਲੋਕ ਬਹੁਤ ਬਣਾ ਦਿੰਦੇ ਆ। ਕਿਸੇ ਵੇਲੇ ਘਰ ਦੇ ਵਿੱਚ ਜਾ ਕੇ ਕਹਿੰਦੇ ਆ ਭਾਜੀ ਬੜਾ ਤਗੜਾ ਸੱਪ ਆ, ਫਲਾਣ ਆ, ਟਮਕਾਣ ਆ, ਉਹਦੀ 2 ਗਿੱਠਾਂ ਦੀ ਫਨ, ਜਦੋਂ ਦੇਖੀਦਾ ਤਾਂ 1 ਫੁੱਟ ਦਾ ਸੱਪ ਤੇ 1-2 ਇੰਚੀ ਦੀ ਉਹਦੀ ਫਨ ਹੁੰਦੀ। ਤੁਸੀਂ ਇਹਦੀ ਪੜ੍ਹਾਈ ਕੀਤੀ ਹੋਈ ਆ ਜਾਂ ਫਿਰ ਤੁਹਾਨੂੰ ਕਿਸ ਤਰ੍ਹਾਂ ਤਜਰਬਾ ਕਿਵੇਂ ਹੋਇਆ, ਕਿਉਂਕਿ ਕੋਈ ਖਾਲਾ ਜੀ ਦਾ ਵੜਾ ਤਾਂ ਹੈ ਨਹੀਂ ਇੰਨੇ ਵੱਡੇ ਵੱਡੇ ਸੱਪ ਚੜਨਾ? ਦੇਖੋ ਮੈਂ ਆਪਣੀ ਜ਼ਿੰਦਗੀ ਤੋਂ ਖੁਸ਼ ਨਹੀਂ ਹੈਗਾ, ਠੀਕ ਹੈ ਜੀ, ਮੈਂ ਮਤਲਬ ਮੈਰਿਜ ਹੋਈ ਆ, ਬੱਚੀ ਆ, ਮੈਂ ਆਪਣੀ ਪਰਸਨਲ ਲਾਈਫ ਤੋਂ ਕੁਝ ਕਹਿ ਲਓ, ਮੈਂ ਆਪਣੀ ਜ਼ਿੰਦਗੀ ਤੋਂ ਖੁਸ਼ ਨਹੀਂ ਹੈਗਾ। ਮੈਂ ਇਨਸਾਨਾਂ ਤੋਂ ਬੜਾ ਪਿਆਰ ਲੱਭਿਆ, ਮੈਨੂੰ ਨਹੀਂ ਲੱਭਾ, ਮੈਂ ਜਾਨਵਰਾਂ ਦੇ ਵਿੱਚ ਖੁਸ਼ ਰਹਿੰਦਾ, ਮੈਂ ਰੋਟੀ ਵਗੈਰਾ ਕੁੱਤਿਆਂ ਦੇ ਨਾਲ ਬਹਿ ਕੇ ਇੱਕੋ ਥਾਲੀ 'ਚ ਖਾ ਲੈਂਦਾ, ਬੱਕਰੀਆਂ, ਕੁੱਤੇ, ਬਿੱਲੀਆਂ, ਬਾਂਦਰ, ਨੇਵਲਾ, ਗੋ, ਮੈਂ ਹਰ ਇੱਕ ਜਾਨਵਰ ਰੈਸਕਿਊ ਵੀ ਕਰ ਲੈਂਦਾ, ਹਰ ਇੱਕ ਜਾਨਵਰ ਦੇ ਕੀੜੇ ਵਗੈਰਾ ਪਏ ਹੁੰਦੇ ਆ, ਜੇ ਕਿਸੇ ਨੂੰ ਡਾਕਟਰੀ ਦੀ ਜ਼ਰੂਰਤ ਆ ਤਾਂ ਮੈਂ ਉਸ ਚੀਜ਼ ਦਾ ਜਿਹੜਾ ਡਾਕਟਰੀ ਟ੍ਰੀਟਮੈਂਟ ਵੀ ਕਰ ਲੈਂਦਾ, ਅਤੇ ਕਈਆਂ ਦੇ ਆਮ ਕੱਖ ਵਗੈਰਾ ਲੱਗ ਜਾਂਦੇ ਆ, ਕਈਆਂ ਦੇ ਬਹੁਤ ਜ਼ਖਮ ਗਲਦੇ ਆ, ਮੈਂ ਉਹਨਾਂ ਦਾ ਵੀ ਟ੍ਰੀਟਮੈਂਟ ਕਰਦਾ। ਹਾਂ, ਇਹ ਬਹੁਤ ਤੁਹਾਡੇ ਸਵਾਲ ਗੱਲ 'ਚ ਸਵਾਲ ਮਿਲਿਆ। ਜਿੱਦਾਂ ਤੁਸੀਂ ਸੱਪ ਫੜਦੇ ਆ, ਆਮ ਤੌਰ 'ਤੇ ਘਰਾਂ ਦੇ ਵਿੱਚ ਅਸੀਂ ਕਹਿ ਦਿੰਦੇ ਹਾਂ ਕਿ ਜਦੋਂ ਸੱਪ ਫੁੰਕਾਰਾ ਮਾਰਦਾ ਹੈ ਤਾਂ ਉਸ ਦੌਰਾਨ ਉਹਦੀ ਜਿਹੜੀ ਫੂਕ ਹੈ ਉਹ ਸਾਡੇ ਲੱਗ ਜਾਂਦੀ ਹੈ, ਉਹ ਵੀ ਸਾਡੇ ਲਈ ਖਤਰਨਾਕ ਹੁੰਦੀ।
ਜਿੱਦਾਂ ਮੰਨ ਲਓ ਉਹਨੇ ਫੂਕ ਮਾਰੀ ਆ ਉਹ ਇੱਕ ਗਿੱਠ ਅੱਧੀ ਗਿੱਠ ਤੱਕ ਹੀ ਉਸ ਚੀਜ਼ ਨੇ ਕੰਮ ਕਰਨਾ ਜਿੱਦਾਂ ਤੁਸੀਂ ਮੇਰੇ ਤੋਂ 3-4 ਫੁੱਟ ਦੂਰ ਹੈ ਇੱਥੋਂ ਦੂਰ ਜੇ ਇੱਥੋਂ ਸੱਪ ਫਨਕਾਰਾ ਮਾਰੂਗਾ ਉਹ ਤੁਹਾਡੇ ਤੱਕ ਕੋਈ ਦਿੱਕਤ ਵਾਲੀ ਗੱਲ ਨਹੀਂ ਹਾਂ ਮੈਂ ਇੱਥੇ ਫੜਿਆ ਵਾ ਮੇਰੇ ਵੱਲੋਂ ਇੰਨੀ ਕੁ ਚੀਜ਼ ਦੇ ਵਿੱਚ ਦਿੱਕਤ ਹੈਗੀ ਆ ਬਾਕੀ ਉਹ ਛਾਲਾ ਕੱਖ ਦਾ ਹੁੰਦਾ ਵਾ ਲੋਕ ਪਿੰਡਾਂ ਦੇ ਵਿੱਚ ਕੀ ਕਰਦੇ ਆ ਉਸ ਨੂੰ ਨਿੰਮ ਦੇ ਪਾਣੀ ਨਾਲ ਧੋ ਲੈਂਦੇ ਆ ਗੰਢਾ ਸਾੜ ਕੇ ਬੰਨ ਲੈਂਦੇ ਆ ਗੋਹਾ ਸਾੜ ਕੇ ਬੰਨ ਲੈਂਦੇ ਆ ਇਹ ਚੀਜ਼ਾਂ ਦਾ ਕੰਮ ਹੁੰਦਾ ਉਸ ਜ਼ਖਮ ਨੂੰ ਗਲਣਾ ਤੇ ਉਹ ਥੋੜੀ ਤੋਂ ਗਲਦਾ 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 ਲੋਕ ਆਪਣੀ ਲਾਪਰਵਾਹੀ ਦੇ ਨਾਲ ਉਹ ਜਿਹੜੇ ਜ਼ਖਮ ਵਾ ਜ਼ਿਆਦਾ ਗਲ ਲੈਂਦੇ ਇਹ ਚੱਕਰ ਹੈ ਜ਼ਖਮ ਉਹ ਇੱਕ ਛਾਲੇ ਤੋਂ ਇੱਕ ਫਿੰਸੀ ਤੋਂ ਸ਼ੁਰੂ ਹੁੰਦਾ ਵਾ ਜਿੰਨਾ ਕਿ ਇੱਕ ਕਿੱਲ ਹੁੰਦਾ ਵਾ ਜਿਸਦਾ ਆਪਣੀ ਸਕਿਨ ਤੇ ਨਿਕਲਦਾ ਹੈ ਲੋਕ ਉਸ ਚੀਜ਼ ਦੀ ਲਾਪਰਵਾਹੀ ਕਰਕੇ ਉਸ ਚੀਜ਼ ਦਾ ਵਿਧਾਨ ਜਿਹੜਾ ਵਾ ਕਾਫੀ ਜ਼ਿਆਦਾ ਵੱਡਾ ਵਧਾ ਲੈਂਦੇ ਆ ਤੇ ਕਿਹੜੇ ਸੱਪ ਤੁਹਾਡੀ ਜਿਹੜੀ ਸਕਿਨ ਤੇ ਅਸਰ ਨਹੀਂ ਕਰਦੇ ਜਿਹੜੇ ਸੱਪ ਤੇ ਡੰਗ ਮਾਰ ਜਾਂਦੇ ਨੇ ਮੇਰੇ ਏਰੀਆ ਦੇ ਵਿੱਚ ਇੱਕ ਕੋਬਰਾ ਸੱਪ ਆ ਮੈਂ ਫੜਦੇ ਦੀ ਤੁਹਾਨੂੰ ਵੀਡੀਓ ਪਾਵਾਂਗਾ ਕੋਬਰਾ ਸੱਪ ਹੈ ਉਹ ਫਨ ਖਿਲਾਰਦਾ ਉਹਦੇ ਗਾਂ ਦੇ ਪੈਰਾਂ ਦੇ ਡਿਜ਼ਾਈਨ ਆ ਉਹਦੇ ਵਿੱਚ 4 ਪ੍ਰਜਾਤੀਆਂ ਉਹਨਾਂ ਦੇ ਵਿੱਚ ਚਾਰੇ ਹੀ ਸੱਪ ਜ਼ਹਿਰੀਲੇ ਨਿਊਰੋਟੌਕਸੀ ਜ਼ਹਿਰ ਵਾ ਉਹਨਾਂ 'ਚ ਸਾਨੂੰ ਨਹੀਂ ਉਹ 50-50 ਬੰਦੇ ਮਾਰਨ ਦਾ ਦਮ ਰੱਖਦੇ ਆ ਜਿਹੜੇ ਸੱਪ ਫੜਦੇ ਆ ਬਹੁਤ ਸ਼ੈਤਾਨ ਇਨਸਾਨ ਹੁੰਦੇ ਆ ਬਹੁਤ ਚਲਾਕ ਹੁੰਦੇ ਆ ਉਹਨਾਂ ਨੇ ਜ਼ਹਿਰੀਲਾ ਸੱਪ ਹਮੇਸ਼ਾ ਇਸ ਚੀਜ਼ ਦੇ ਨਾਲ ਪਕੜਨਾ ਹੁੰਦਾ ਗਲਵਸਾਂ ਦੇ ਨਾਲ ਜਾਂ ਕਈਆਂ ਨੇ ਆਹ ਸਟਿੱਕ ਬਣਾਈ ਹੋਈ ਹੈ ਜਿਸ ਤਰ੍ਹਾਂ ਮੰਨ ਲਓ ਆਇਆ ਸੱਪ ਜ਼ਹਿਰੀਲਾ ਇਹ ਮੰਨ ਲਓ ਸੱਪ ਆ ਇਸ ਟਾਈਮ ਉਹਨਾਂ ਨੇ ਆਹ ਜਿਹੜੀ ਸਟਿੱਕ ਹੈ ਉਹਦੀ ਧੌਣ 'ਤੇ ਰੱਖ ਲੈਣੀ ਫਿਰ ਉਹਨੂੰ ਇਸ ਤਰੀਕੇ ਦੇ ਨਾਲ ਪਕੜਨਾ ਜਾਂ ਕਈਆਂ ਕੋਲ ਇਹ ਔਜ਼ਾਰ ਹੁੰਦਾ ਜਾਂ ਕਈਆਂ ਕੋਲ ਗਲਵਸ ਹੁੰਦੇ ਆ ਜਾਂ ਕਈਆਂ ਨੇ ਔਨਲਾਈਨ ਇੱਕ ਸਟਿੱਕ ਮੰਗਾਈ ਹੁੰਦੀ ਆ ਉਹਨੂੰ ਬਾਈਕ ਦੇ ਵਰਗਾ ਕਲੱਚ ਲੱਗਾ ਹੁੰਦਾ ਜਦੋਂ ਉਹਨੂੰ ਨੱਪਦੇ ਆ ਉਹ ਐਂ ਕਰਕੇ ਮੂੰਹ ਅੱਗੇ ਪਿੱਛੇ ਖੋਲਦੀ ਆ ਜਾਂ ਕਈਆਂ ਕੋਲ ਉਹ ਹੁੰਦੇ ਆ ਹਰ ਇੱਕ ਇਨਸਾਨ ਦਾ ਆਪਣਾ ਆਪਣਾ ਕੰਮ ਕਰਨ ਦਾ ਤਰੀਕਾ ਵਾ ਪਰ ਮੈਂ ਨਾ ਮੇਰੇ ਕੋਲ ਕੁਛ ਵੀ ਨਾ ਹੋਏ ਮੈਂ ਤਾਂ ਵੀ ਫੜ ਲੈਣਾ ਸੋ ਬਿਲਕੁਲ ਅਸੀਂ ਇੱਕ ਆ ਜਿਹੜੇ ਤੁਹਾਨੂੰ ਡੱਬੇ 'ਚ ਸੱਪ ਦਿਖਾ ਰਹੇ ਹਾਂ ਇਹ ਜਦੋਂ ਅਸੀਂ ਆਏ ਸੀ ਹਾਲੇ ਇੰਟਰਵਿਊ ਕਰਨੀ ਸੀ ਉਸ ਤੋਂ ਪਹਿਲਾਂ ਇਹਨਾਂ ਨੂੰ ਕਾਲ ਆਈ ਜਾ ਰਿਹਾ ਸੀ ਕਿਸੇ ਦੇ ਘਰ 'ਚੋਂ ਕਿਸੇ ਦੇ ਘਰ 'ਚ ਸੱਪ ਆਇਆ ਹੋਇਆ ਅਤੇ ਹੁਣ ਤੁਹਾਨੂੰ ਇੱਕ ਵਾਰੀ ਉਹ ਤਸਵੀਰ ਦਿਖਾ ਦਿੰਦੇ ਹਾਂ ਕਿ ਜਦੋਂ ਅਸੀਂ ਗਏ ਸੀ ਕਿਸ ਤਰੀਕੇ ਨਾਲ ਇਹਨਾਂ ਨੇ ਉਹ ਸੱਪ ਫੜਿਆ ਅਤੇ ਕੈਦ ਜਿਹੜਾ ਸੱਪ ਜਿਹੜਾ ਕੀਤਾ ਇਹਨਾਂ ਨੇ ਡੱਬੇ ਦੇ ਵਿੱਚ ਅਤੇ ਭਾਅ ਜੀ ਕਿਹੜਾ ਸੱਪ ਆ ਕੋਬਰਾ ਫਨ ਖਿਲਾਰਦਾ ਕੋਬਰਾ ਫਨ ਖਿਲਾਰਦਾ ਫਨ ਖਿਲਾਰਦਾ ਵਾ ਪੱਕੀ ਗੱਲ ਆ ਅਤੇ ਹੁਣ ਦੇਖਦੇ ਹਾਂ ਕਿ ਬਾਲਿਆਂ 'ਚੋਂ ਸੱਪ ਕੱਢਣਾ ਕਿੰਨਾ ਕੁ ਸੌਖਾ ਅਤੇ ਕਿੰਨਾ ਕੁ ਔਖਾ ਵਾ ਅਤੇ ਮਾਰ ਰਹੇ ਇਸ ਟਾਈਮ ਟਰਾਈ ਉਹ ਸੱਪ ਦੀ ਉਹ ਮੇਰੇ ਸ਼ੰਕਰ ਬਾਬਾ ਕੁਰਸੀ ਮਜ਼ਬੂਤ ਆ ਇੱਕ ਮੇਰੀ ਸਟਿੱਕ ਲਿਆ ਸੱਪ ਵਾਲੀ ਸਟਿੱਕ ਸਟਿੱਕ ਫੜ ਜਦੋਂ ਕੋਈ ਜ਼ਹਿਰੀਲਾ ਸੱਪ ਹੁੰਦਾ ਉਸ ਵੇਲੇ ਸਰ ਦੀ ਫਿਰ ਗਲਵਸ ਵਗੈਰਾ ਪਾ ਲਈਦੇ ਆ ਹੈਂਡ ਗਲਵਸ ਇਸ ਟਾਈਮ ਸਰ ਬੜੀ ਔਖੀ ਕੰਡੀਸ਼ਨ ਦੇ ਵਿੱਚ ਸੱਪ ਆ ਜਿਹਨੂੰ ਕੱਢਣਾ ਲਗਭਗ ਫਨੀਅਰ ਹੀ ਆ ਜੀ ਜਿਸ ਤਰ੍ਹਾਂ ਕਿ ਸੱਪ ਤੁਸੀਂ ਦੇਖ ਰਹੇ ਜੇ ਸਪੈਕਟੀਕਲ ਕੋਬਰਾ ਵਾ ਜਿਹੜਾ ਇਸ ਟਾਈਮ ਮੈਂ ਸੱਪ ਫੜ ਕੇ ਲਿਆਂਦਾ ਵਾ ਅਤੇ ਕਾਫੀ ਮਤਲਬ ਭਾਅ ਜੀ ਵੇਖੋ ਮਾੜਾ ਜੀ ਏਰੀਏ ਦੇ ਵਿੱਚ ਸੱਪ ਲੱਗਾ ਹੋਇਆ ਸੀ ਅਤੇ ਇਹ ਲਓ ਜੀ ਹਰ ਇੱਕ ਸੱਪ ਫੜਦਾ ਆਪਣਾ ਆਪਣਾ ਇੱਕ ਤਰੀਕਾ ਵਾ ਹਰ ਇੱਕ ਬੰਦੇ ਦਾ ਆਪਣਾ ਆਪਣਾ ਇੱਕ ਸਟਾਈਲ ਆ ਜੇ ਸੱਪ ਕਿਸੇ ਨੂੰ ਕੱਟੇ ਤਾਂ ਕੋਈ ਹਕੀਮ ਕੋਈ ਵੈਦ ਜੋਗੀ ਏ ਸੀ ਦਾ ਹੱਲ ਨਹੀਂ ਕਰ ਸਕਦਾ ਏ ਸੀ ਦਾ ਹੱਲ ਸਿਰਫ ਇਹ ਐਂਟੀਵਾਇਰ ਆ ਭਾਵੇਂ ਤੁਸੀਂ ਜ਼ਿਲ੍ਹੇ ਦੇ ਸਰਕਾਰੀ ਹੋਸਪਿਟਲੋਂ ਲਵਾ ਲਓ ਅਤੇ ਭਾਵੇਂ ਤੁਸੀਂ ਜਿੱਥੋਂ ਮਰਜ਼ੀ ਲਵਾ ਲਓ ਅਤੇ ਕਾਫੀ ਪਰਸਨੈਲਿਟੀ ਕਾਫੀ ਖੂਬਸੂਰਤ ਅਤੇ ਜਿੰਨਾ ਖੂਬਸੂਰਤ ਜਿੰਨਾ ਪਰਸਨੈਲਿਟੀ ਸੱਪ ਆ ਇਹ ਦੇਖੋ ਇਹਨੇ ਹੁਣ ਪੁੱਠਾ ਨਹੀਂ ਹੋਣਾ ਦੇਖੋ ਬਲੱਡ ਛੱਡਤਾ ਆਪਣਾ ਇਹਨੇ ਜ਼ਹਿਰ ਛੱਡਤਾ ਦੇਖੋ ਸੱਪ ਪੁੱਠੇ ਹੁੰਦਾ ਕੋਈ ਕਨੈਕਟ ਨਹੀਂ ਹੁੰਦਾ ਅਤੇ ਡੇਲੀ ਹੀ ਇਹ ਜ਼ਿੰਦਗੀ ਮੌਤ ਵਾਲੇ ਕੰਮ ਕਰੀਦੇ ਆ ਲਗਭਗ ਅੱਜ ਮੇਰਾ ਸਵੇਰ ਦਾ ਇਹ ਤੀਜਾ ਸੱਪ ਆ ਅਤੇ ਜਿਹੜਾ ਮੈਂ ਇਸ ਟਾਈਮ ਰੈਸਕਿਊ ਕਰ ਰਿਹਾ ਵਾਂ ਅਤੇ
इस टाइम 12:30 का टाइम आ, हो सकता वा कि अजे एक अद्धा सप होर मिल जाए। डेली जिंदगी मौत वाले काम करी दे आ, पर मैं अपने शहर के इको ही मंग रखदा कि मेरे शहर के एक वल्टीनेटर जरूर होना चाहिए। 5-4 दिन पहलों इतने लागे 3 किलोमीटर पिंड वह दादी पोती मंजी से सप्प चढ़ के कटिया, दोनों की डैथ हो गई, कुड़ी की उम्र सिर्फ 17 साल, तो पढ़न च बहुत लायक बच्चा सी। जे मेरे शहर च वल्टीनेटर हों तो हो सकता सी उन्हों की जी जान वा वह बचाई जाती। तो हाथ बन के मैं अपने शहर वाले सारे को बस इको ही मंग करता वा कि मेरे शहर के अच्छे डॉक्टर की टीम एक सप्पा की ब्लड वगैरह चैक कर ली, स्पैशल लैबोरेटरी, तो 24 घंटे सप्प लड़े दे स्पैशलिस्ट डॉक्टर। तो मैं ये चीज़ा चाहना वा कि मेरे शहर वाले हर एक इंसान को यह सहूलत जी मिले। मान लो ये सप्प इस टाइम कटदा वा तो इन्हें सिर्फ तुहानू 40 मिनट का टाइम देना। मान लो तुहानू किसी ने यह सप्प कटदा, तुम पट्टी जाते जे एंटीवायर लगाते जे, तुहानू उत्थे एंटीवायर वल्टीनेटर की सहूलत नहीं मिलनी। उन्होंने तुहानू रैफर करके तरन तारण जां अमृतसर भेजना वा, पर इस सप्प ने सिर्फ तुहानू 40 मिंट टाइम देना। सो बिल्कुल जिदा इंटरव्यू की शुरुआत आप की सी, इस दौरान ब्रह्मचारी हुण एक कॉल आता है कि किसी के घर के सप्प वड़ गया, तो असी नाल ही आए हैं, असी देखा कि देख लें कि किवें सप्प फड़दे ने। हुण तुहानू घर च दिखाया कि किस तरीके सप्प फड़ के बाहर लैके आए ने, इस वेले मौजूद भी है। बिल्कुल सप्प कि सप्प है स्पेक्टिकल कोबरा कहा जाता है। जेकर इस जहर काफ़ी होंगे जिस गल की जाए तो किसी को डंगदा है तो कितनी देर तक किसी बंदे की जड़ी मौत हो जाती है? जिस तरह मेरा हूँ मान लो शहर पट्टी आ, हाँ जी, यह सप्प किसी कटदा वा, हाँ जी, उन्होंने सिविल हॉस्पिटल खड़ते हैं, हाँ जी, उत्थे यहाँ पूरा इलाज नहीं है। इस सप्प का इलाज होने एक वल्टीनेटर चाहिए जी, जो कि मेरे शहर के वल्टीनेटर की सहूलत नहीं है। वल्टीनेटर सिर्फ जिले के सरकारी हॉस्पिटल को हों, हर एक हॉस्पिटल को नहीं हों। इन्हें तुम 40 मिनट का टाइम देना। मान लो ये सप्प जहर सुटदा वा, जे इन्हें लिमटो ज़्यादा जहर सुटिया तो इन्हें 40 मिनट का भी टाइम नहीं देना। ताड़े बचाव का सिर्फ कारण वा तो तुम इस चीज़ के एंटीवायर जो अपनी बॉडी के लगाने हैं डॉक्टर ने, मतलब कोई स्पैशलिस्ट डॉक्टर सप्पा का, वो तो एंटीवायर लगाऊगा बॉडी से, फिर तुहाडी जिहड़ी जान वा वो ये सप्प तो बचनी आ। ये फिर जिद्दां हुण तुसीं सप्प फड़िया, इस तों बाद इहनूं कित्थे लैके जांदे हो, रिलीज़ किद्दां करदे हो, इहदा जहर कढ़दे हो तुसीं जदों फड़िया, इहदा डंग कढ़दे हो जां इदां ही फड़ लैंदे हो? देखो इन्ने जाणे मैं डंग कढ़िया जी सप्प का, मैं जिथों सप्प फड़ा मैं घर वालिआं नूं कहिंदा इक बंदा मेरे नाल जा के सप्प नूं रिलीज़ करवाए। मैं डंग वगैरह कदी सप्प का नहीं कढ़िया। मैं पूजा करदा नाग देवते दी। अच्छा जी, मंदिर वा नाग दा मेरे कोल, मैं उन्हां दी पूजा करदा। सप्प नहीं, मैं नेवला गो बांदर बिल्ली कुत्ता किसी दे जानवर दे कन्न च कीड़े पे आ मैं वह भी कढ़नी आ जी। इहने सिर्फ 40 मिंट का टाइम देना। मान लो पट्टी किसी नूं सप्प कट्टिया वा, वह सिविल दे सरकारी हॉस्पिटल जांदा वा, उस तों बाद विच उन्हां ने उस बंदे दी हालत खराब होनी आ, उहनूं रैफर तरन तारण जां अमृतसर करना वा। पर इस सप्प दे लड़े ने तरन तारण अमृतसर तक पहुँचना नहीं हैगा, क्योंकि 40 मिनट का टाइम दिता वा। तो जो प्राइवेट हॉस्पिटल चो इलाज करवाओ इस चीज़ का, तो लगभग 50,000 तो लग के 70-80,000 रुपये तक ये चीज़ों का खर्चा वा, तो हर एक बंदा उस चीज़ को अफोर्ड नहीं कर सकता। जो तुम फड़ रहे पिछा मुड़ के डंग भी मार रहा है ना, तो ग्लव्स पाया हुआ शायद बहुत मोटा हुन करके नहीं दी पकड़ चाया, तो जे तुम उदा फड़ते फिर तुम भी डंग बच सकता? नहीं देखो ये सप्प फड़ना एक तरीका वा, एक कला वा, असी ये सप्प भी बिना स्टिक तो फड़ दें, बिना ग्लव्जा तो फड़ दें, पर दिक्कत पता की होंगी, जिस तरह सप्प नॉर्मल जगह के उत्ते हो इस तरीके पूछ फड़नी है तो उन्होंने फड़ के बाल्टी च पा देना, ग्लव्स की जरूरत नहीं आ। हुण मेरा सवेर का अज तीजा सप्प आ, तो मैं दिहाड़ी च 5-5, 7-7 फड़दा वा, तो फिर मैं हर बारी सप्प फड़न लग्या जिहड़ा जहरीला वा ग्लव्स वरतदा वा। मेरे एरिया दे 2 सप्प जहरीले आ, क्योंकि इन्हें देखा कि तुहाडे ते जहर भी सुट्टिया सी, असीं देख रहे सी कि जहर भी सुट रहा सीगा, तो उस दौरान कि वह फिर तुसीं ग्लव्स जाके धोने हो अपने? नहीं देखो मैं इन्हां दे जहर वगैरह नूं एक तुसीं इन्हां नूं जहर समझदे, मैं इस चीज़ नूं अमृत समझदा जी। इन्हों के नाल खेलना, इन्हों नाल उठना, इन्हों नाल बहना, इन्हों नाल खाना खाना, ये मेरे रोज़ के काम आ, जिदा बच्चे के स्कूल के काम आ, मेरे इन्हों नाल ही काम आ सारे जी। बिल्कुल, फिर मैं रोटी भी कुत्तियां बिल्लियां दे नाल इको थाली च खा लैना, मैनू कोई ये चीज़ां की नफरत कोई करैत नहीं हैगी, ये अपनी अपनी सोचनी आ जी।
हाथ बन के बेनती है करो कपड़े चेक जरूर करया करो ए देखो ठीक है जी ए सप बिना जहर वाला वा ए सप नू विच जहर नहीं हैगा ए सप बिना जहर वाला वा ते हाथ बन पाया सी ए वाला सप मेरी जेबां च रहंदे है जी सप वाहेगुरु जी ए सप दे विच जहर नहीं हैगा पर जेडे जोगी वगैरह वा हमेशा वो अपना सप छड के ही फड़दे आ ए इदे च बिल्कुल जहर नहीं है बिल्कुल जहर नहीं है घर च ए कोई भी ए तानू बख्शिश है तुसी फड़ सकदे हो या फिर साडे वर्गे आम इंसान ए फड़न दा इक हुनर वा हुनर लगभग मेनू 16 साल लग गए ओ टेक्निक सिखण दे ते हुण जाके ओ सप नू मैं उस तरीके दे नाल रेस्क्यू कर लेना जे इक सप डब्बे दे विच अंदर होर पिया वा नहीं आ फूक मारदा ए तां खतरनाक ही है जे समझो ते फिर खतरनाक आ जे ना समझो ते फिर कुछ खतरनाक नहीं आ मैं ना सप ते नालों इंसान माड़ा वा ठीक है सप सिर्फ अपने बचाव लई डंग मारदा इंसान वैसे ही डंग मार दिंदा वा ए सप नू जिहड़े पुजारी बंदे हुंदे आ ओ इस चीज़ नू वासकी नाग कहिंदे आ ओ इस चीज़ नू शंकर भगवान दे जिहड़ा गले वाला नाग वा ए उस चीज़ दे विच मन्नदे आ क्योंकि इन्हां दे पैरां दे उपर देखो गाय दे डिजाइनिंग पै रहे आ एक इन्हां दीआं स्पैशल अखां दे थले एक चार अखां बणीआं हुंदीआं देखो मैं दिखाना तुहानू उपर कर यार एक बीन ते कोई सप नहीं आंदा मैं पूछना चाहनी कि सप दे कान हुंदे नहीं सप दे कान नहीं हुंदे पर ओहदा सुनण वाला सिस्टम हुंदा वा इह सुनदे किद्दां ने जीभ राहीं जदों जबान है बाहर कढ़दे आ ओह तरंगा महसूस करदे आ जदां मान लो हुण सप अंदर आपां तुरदे आ इन्हां नूं साडे बूटां दी जिहड़ी धमक वा पेट मसल राहीं सुनदी आ ਹੁਣ ਤੁਸੀਂ ਇਹ ਫੜ ਕੇ ਲੈ ਕੇ ਆਏ ਹੋ ਕੋਬਰਾ ਸੱਪ ਇਹਦੇ ਵਿੱਚ ਤੁਸੀਂ ਡੱਬੇ 'ਚ ਕੈਦ ਕੀਤਾ ਹੋਇਆ ਹੈ ਨਾ ਤਸਵੀਰ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਦਈਏ ਇਹ ਬੜਾ ਔਖਾ ਇਹਨਾਂ ਨੂੰ ਫੜਨਾ ਕਿੱਦਾਂ ਫੁੰਕਾਰ ਵੀ ਮਾਰ ਰਿਹਾ ਸੀ ਫਿਰ ਬਹੁਤ ਸਾਰੀਆਂ ਤੁਸੀਂ ਦਵਾਈਆਂ ਰੱਖੀ ਫਿਰਦੇ ਹੋ ਤੁਸੀਂ ਨਿਸ਼ਾਦ ਬੋਲ ਰਹੇ ਹੋ ਉਹਨੂੰ ਔਰ ਕਾ ਬੰਨਣ ਵਾਲੀ ਪੱਟੀ ਹੈਗੀ ਤੁਹਾਡੇ ਕੋਲ ਹੋਰ ਕੀ ਕੀ ਚੀਜ਼ਾਂ ਨੇ ਤੁਹਾਡੇ ਕੋਲ ਦੇਖੋ ਕੰਪਨੀ ਦਾਅਵਾ ਕਰਦੀ ਹੈ ਇੱਕ ਨਾਜ਼ਾ 200 ਦਾ ਇਹਦਾ ਲੈਵਲ ਲੱਥ ਗਿਆ ਜਿਹੜਾ ਵੀ ਮੇਰਾ ਵੀਰ ਇੰਟਰਵਿਊ ਲੈਣ ਆਉਂਦਾ ਵਾ ਮੇਰੇ ਕੋਲ ਕੋਈ ਮਿੱਤਰ ਆਉਂਦਾ ਉਹ ਨਾਜ਼ਾ 200 ਲੈ ਆਏ ਮੈਂ ਅੱਧੀ ਸ਼ੀਸ਼ੀ ਇੱਕ ਵਾਰੀ ਪੀ ਲਾਂਗਾ ਕੰਪਨੀ ਦਾਅਵਾ ਕਰਦੀ ਹੈ ਕਿ 40 ਮਿੰਟਾਂ ਦੇ ਵਿੱਚ 4 ਬੂੰਦਾਂ ਜ਼ਬਾਨ ਤੇ ਪਾਣੀਆਂ ਇਹ ਬਿਲਕੁਲ ਨਾਜ਼ਾ 200 ਹੀ ਆ ਇਹਦੇ ਵਿੱਚ ਵੀ ਨਾਜ਼ਾ 200 ਹੀ ਆ ਸਿਰਫ ਮੇਰੇ ਬੈਗ ਦੇ ਵਿੱਚ ਪੈਣ ਕਰਕੇ ਇਸ ਚੀਜ਼ ਦਾ ਜਿਹੜਾ ਲੈਵਲ ਵਾ ਉਹ ਲੱਥ ਚੁੱਕਿਆ ਵਾ ਕਿਉਂਕਿ ਮੇਰੇ ਬੈਗ ਦੇ ਵਿੱਚ ਇੰਨਾ ਸਮਾਨ ਨਹੀਂ ਆਉਂਦਾ ਤੁਸੀਂ ਕਹਿੰਦੇ ਹੋ ਕਿ ਦਵਾਈ ਫੇਲ ਹੈ ਬਿਲਕੁਲ ਫੇਲ ਹੈ ਦਵਾਈ ਇਹ ਡਾਕਟਰਾਂ ਦੇ ਕੋਲ ਹੁੰਦੀ ਹੈ ਨਹੀਂ ਇਹ ਹੋਮੋਪੈਥਿਕ ਦੀ ਕੰਪਨੀ ਦਾਅਵਾ ਕਰਦੀ ਹੈ ਕਿ ਕਿਸੇ ਨੂੰ ਸੱਪ ਕੱਟਦਾ ਵਾ ਇਹ ਸੱਪ ਦੇ ਜ਼ਹਿਰ ਤੋਂ ਤਿਆਰ ਹੋਈ ਹੋਈ ਆ ਇਹ ਨਾਜ਼ਾ 200 40 ਮਿੰਟਾਂ 'ਚ 4 ਬੂੰਦਾਂ ਜ਼ਬਾਨ 'ਤੇ ਪਾਣੀਆਂ ਵਾ ਅਤੇ ਕੋਬਰਾ ਸੱਪ ਕੱਟਦਾ ਵਾ ਤੁਹਾਨੂੰ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਆ ਪਰ ਅਸੀਂ ਹਮੇਸ਼ਾ ਸੁਣੀਆਂ ਸੁਣਾਈਆਂ ਗੱਲਾਂ ਦੇ ਯਕੀਨ ਨਹੀਂ ਕਰਦੇ ਅਸੀਂ ਇਹ ਚੀਜ਼ਾਂ ਦਾ ਪ੍ਰੈਕਟੀਕਲ ਕਰਦੇ ਹਾਂ ਮੈਂ ਇਹਦਾ ਇਸ ਟਾਈਮ ਲੈਵਲ ਨਹੀਂ ਹੈਗਾ ਲੋਕ ਪਤਾ ਨਹੀਂ ਇਸ ਚੀਜ਼ ਨੂੰ ਨਾਜ਼ਾ 200 ਮੰਨਣ ਕਿ ਨਾ ਮੰਨਣ ਇਹ ਤਾਂ ਤੁਸੀਂ ਵੀ ਕਹਿ ਰਹੇ ਹੋ ਕਿ ਮੈਨੂੰ ਤਜਰਬਾ ਇੰਨਾ ਬਹੁਤਾ ਨਹੀਂ ਹੈ ਪਰ ਬਸ ਮੈਂ ਸੰਘਰਸ਼ ਕੀਤਾ ਮੈਂ ਆਪਣੀ ਜ਼ਿੰਦਗੀ 'ਚ ਖੁਸ਼ ਨਹੀਂ ਸੀ ਅਤੇ ਮੈਂ ਜਾਨਵਰਾਂ ਦੇ ਵਾਲੇ ਪਾਸੇ ਆ ਗਿਆ ਪਰ ਇੱਕ ਇਨਸਾਨ ਤਾਂ ਕੁਦਰਤ ਵੱਲੋਂ ਬਖਸ਼ਿਆ ਹੁੰਦੀ ਤੁਹਾਡੇ ਫਿਰ ਬਖਸ਼ਿਸ਼ ਕਹਿ ਸਕਦੇ ਹਾਂ ਕਿ ਤੁਸੀਂ ਫੜ ਲੈਣਾ ਸੱਪ ਮੇਰੇ ਵਰਗਾ ਜਾਂ ਨਾਲੇ ਆਲੇ ਦੁਆਲੇ ਸਾਡੇ ਲੋਕ ਖੜੇ ਇਹ ਤਾਂ ਨਹੀਂ ਸੱਪ ਫੜ ਸਕਦੇ ਮੇਰੀ ਫੈਮਿਲੀ ਦੇ ਵਿੱਚ ਮੇਰੇ ਕੋਲ ਨਾਗ ਦੇਵਤੇ ਦਾ ਜੱਦੀ ਪੁਸ਼ਤੀ ਮੰਦਿਰ ਆ ਮੇਰੀ ਫੈਮਿਲੀ ਨਾਗ ਦੇਵਤੇ ਦੀ ਪੂਜਾ ਕਰਦੀ ਹੈ ਜਿਸ ਤਰ੍ਹਾਂ ਘਰ ਦੇ ਵਿੱਚ ਕਿਸੇ ਤੇ ਪੀਰਾਂ ਦੀ ਜਗ੍ਹਾ ਹੁੰਦੀ ਆ ਕਿਸੇ ਨੇ ਘਰ ਵਿੱਚ ਗੁਰਦੁਆਰਾ ਬਣਾਇਆ ਹੁੰਦਾ ਕਿਸੇ ਨੇ ਮਾਤਾ ਰਾਣੀ ਦਾ ਮੰਦਿਰ ਬਣਾਇਆ ਹੁੰਦਾ ਮੇਰੀ ਫੈਮਿਲੀ ਨੇ ਨਾਗਾਂ ਦਾ ਦਰਬਾਰ ਬਣਾਇਆ ਘਰ ਵਿੱਚ ਤੇ ਮੈਂ ਬਚਪਨ ਤੋਂ ਹੀ ਉਹਨਾਂ ਦੀ ਸੇਵਾ ਧੂਪ ਬੱਤੀ ਕਰਦਾ ਆਇਆ ਵਾਂ ਤੇ ਮੈਂ ਹੱਥ ਉੱਪਰ ਰਿੰਗ ਵਗੈਰਾ ਪਾਉਂਦਾ ਹੁੰਦਾ ਸੀ ਨਾਗਾਂ ਵਾਲੇ ਤੇ ਮੇਰੇ ਲਗਭਗ ਸਾਰੇ ਸ਼ਹਿਰ ਨੇ ਮਜ਼ਾਕ ਉਡਾਇਆ ਕਿ ਯਾਰ ਇਹ ਬੰਦਾ ਮਤਲਬ ਨਾਗਾਂ ਵਾਲੀਆਂ ਰਿੰਗ ਪਾਉਂਦਾ ਕੜੇ ਪਾਉਂਦਾ ਮੁੰਦਰ ਪਾਉਂਦਾ ਤਾਂ ਫਿਰ ਮੈਂ ਇੱਕ ਵਾਰੀ ਮੰਦਿਰ ਵਿੱਚ ਜਾ ਕੇ ਬੜੇ ਅੱਥਰੂ ਸੁੱਟੇ ਤੇ ਬਾਬੇ ਨੂੰ ਇਹੋ ਅਰਦਾਸ ਬੇਨਤੀ ਕੀਤੀ ਕਿ ਮਾਲਕ ਕੋਈ ਇਹੋ ਜਿਹਾ ਹੁਨਰ ਦੇ ਦੇ ਕਿ ਲੋਕ ਮੈਨੂੰ ਤੇਰੇ ਨਾਮ ਤੋਂ ਪਹਿਚਾਨਣ ਪਤਾ ਨਹੀਂ ਮਾਲਕ ਦੇ ਮਨ 'ਚ ਕੀ ਰਹਿਮਤ ਆਈ ਸ਼ੰਕਰ ਬਾਬਾ ਜੀ ਬੋਲੇ ਨਾ ਦੇ ਇਹ ਉਹਨਾਂ ਦੀ ਦਿੱਤੀ ਹੋਈ ਮੈਨੂੰ ਦੇਣ ਮੈਂ ਇਹ ਸੱਪ ਫੜਨ ਦਾ ਜਿਹੜਾ ਵਾ ਕੰਮ ਕਿਸੇ ਕੋਲੋਂ ਨਹੀਂ ਸਿੱਖਿਆ ਇਹ ਮੈਂ ਇਸ ਚੀਜ਼ ਨੂੰ ਇੱਕ ਗੋਡ ਗਿਫਟ ਮੰਨਦਾ ਨਹੀਂ ਹਾਂ ਮੈਂ ਇਸ ਚੀਜ਼ ਨੂੰ ਇੱਕ ਗੋਡ ਗਿਫਟ ਸਮਝਦਾ ਵਾਂ ਤੁਸੀਂ ਜੋ ਸੱਪ ਫੜਨ ਜਾਂਦੇ ਹੋ ਕਿਸੇ ਦੇ ਘਰ ਜਾਂਦੇ ਹੋ ਤਾਂ ਪੈਸਾ ਵੀ ਲੈਂਦੇ ਹੋ ਜਾਂ ਨਹੀਂ ਦੇਖੋ ਮੈਂ ਨਾਲ ਪਹਿਲਾਂ 15-16 ਸਾਲ ਪੈਪਸੀ ਕੰਪਨੀ ਦੀ ਡਰਾਈਵਰੀ ਕੀਤੀ ਆ ਮੈਂ ਪ੍ਰੋਫੈਸ਼ਨ ਤੋਂ ਇੱਕ ਡਰਾਈਵਰ ਵਾਂ ਹੁਣ ਮੈਂ ਡਰਾਈਵਰੀ ਛੱਡਤੀ ਆ ਮੇਰੇ ਕੋਲ ਮੋਟਰਸਾਈਕਲ ਵਾਲੀ ਰੇਹੜੀ ਆ ਨਾਲ ਮੈਂ ਰੇਹੜੀ ਚਲਾਉਂਦਾ ਵਾਂ ਮੇਰੇ ਘਰ ਦੇ ਕੋਈ ਇੰਨੇ ਖਾਸ ਖਰਚੇ ਨਹੀਂ ਹੈਗੇ ਮੈਨੂੰ ਏਸੀ ਦੀ ਖੁਆਇਸ਼ ਨਹੀਂ ਹੈਗੀ ਮੈਂ ਨਹੀਂ ਆਉਂਦਾ ਕਿ ਮੇਰੇ ਘਰ ਉੱਪਰ ਲੈਂਟਰ ਪਏ ਮੇਰੇ ਘਰ ਉੱਪਰ ਕਾਨਿਆਂ ਬਾਲਿਆਂ ਦੀ ਛੱਤ ਆ ਹੁਣ ਜਾ ਕੇ ਦੇਖ ਲਓ ਕਮਰੇ ਸਾਰੇ ਚੁੰਦੇ ਆ ਕਾਫੀ ਜ਼ਿਆਦਾ ਘਰ ਦੇ ਹਾਲਾਤ ਮਾੜੇ ਆ ਕੋਈ ਬੂਆ ਨਹੀਂ ਲੱਗਾ ਹੈਗਾ ਇੱਥੋਂ ਤੱਕ ਕਿ ਮੇਰਾ ਜਿਹੜਾ ਨਾਗ ਦਾ ਦਰਬਾਰ ਵਾ ਉਹ ਦਰਬਾਰ ਵੀ ਡਿੱਗਣ ਵਾਲਾ ਵਾ ਅੱਛਾ
ਬੜੀ ਮਾੜੀ ਹਾਲਤ ਹੈ ਦੇ ਵਿੱਚ ਤੁਸੀਂ ਹਾਂਜੀ ਗਰੀਬੀ ਚ ਗੁਜ਼ਰ ਰਹੇ ਹੋ ਹਾਂਜੀ ਹੁਣ ਮੈਂ ਉਹਦੇ ਸਾਹਮਣੇ ਇੱਕ ਕਾਨਿਆਂ ਦੀ ਛੋਟੀ ਜੀ ਕੁੱਲੀ ਪਰ ਬਣਾਈ ਹੋਈ ਹੈ ਇਸ ਤੇ ਮੇਰੇ ਨਾਗ ਦਾ ਦਰਬਾਰ ਉਹ ਕੁੱਲੀ ਦੇ ਵਿੱਚ ਹੈ ਯਾਨੀ ਕਿ ਛੋਟੀਆਂ ਛੋਟੀਆਂ ਤਿੰਨ ਕੰਧਾਂ ਕੱਢ ਕੇ ਉੱਪਰ ਕਾਨਿਆਂ ਦੀ ਛੱਤ ਵਗੈਰਾ ਪਈ ਹੋਈ ਆ ਤੇ ਮੈਂ ਕਿਸੇ ਕੋਲੋਂ ਵੀ ਕੁਛ ਨਹੀਂ ਮੰਗਦਾ ਕੋਈ ਮੇਰਾ ਗੂਗਲ ਪੇ ਨਹੀਂ ਹੈਗਾ ਕੋਈ ਮੇਰਾ ਬੈਂਕ ਖਾਤਾ ਨਹੀਂ ਹੈਗਾ ਇੱਥੋਂ ਤੱਕ ਕਿ ਮੇਰੀ ਇਨਸ਼ੋਰੈਂਸ ਨਹੀਂ ਹੈਗੀ ਮੰਗ ਮੇਰੀ ਅੱਜ ਵੀ ਇਹੋ ਆ ਕਿ ਮੇਰੇ ਸ਼ਹਿਰ ਦੇ ਵਿੱਚ ਪੰਜਾਂ ਦਿਨਾਂ ਦੇ ਵਿੱਚ ਸੱਤਾਂ ਦਿਨਾਂ 'ਚ ਤਿੰਨ ਮੌਤਾਂ ਹੋ ਚੁੱਕੀਆਂ ਮੈਂ ਇਹਨਾਂ ਕਿ ਮੇਰੇ ਸ਼ਹਿਰ ਦੇ ਸਰਕਾਰੀ ਹਸਪੀਟਲ 'ਚ ਵਲਟੀਨੇਟਰ ਹੋਏ ਇੱਕ ਸਪੈਸ਼ਲ ਲੈਬੋਰਟਰੀ ਸੱਪ ਦਾ ਮਤਲਬ ਜਦੋਂ ਕਿਸੇ ਨੂੰ ਕੱਟਦਾ ਵਾ ਉਹਦੇ ਸੈਂਪਲ ਵਗੈਰਾ ਲੈ ਜਾਏ ਇੱਕ ਉਹ ਸਪੈਸ਼ਲ ਲੈਬੋਰਟਰੀ ਹੋਣ ਸਪੈਸ਼ਲ ਇਹਨਾਂ ਦੇ ਐਂਟੀਵਾਇਰ ਹੋਣ ਕਿਉਂਕਿ ਮੈਡੀਕਲ ਨੇ ਬਹੁਤ ਤਰੱਕੀ ਕੀਤੀ ਹੋਈ ਹੈ ਅਤੇ ਇੱਕ ਸਪੈਸ਼ਲਿਸਟ ਸੱਪਾਂ ਦੇ ਡਾਕਟਰ ਹੋਣ ਮੇਰੇ ਸ਼ਹਿਰ ਵਿੱਚ ਕਿਉਂਕਿ ਮੇਰੇ ਸ਼ਹਿਰ ਦੇ ਲਾਗੇ ਲਾਗੇ ਲਗਭਗ 200-400 ਪਿੰਡ ਪੈਂਦਾ ਵਾ ਅਤੇ ਮੈਨੂੰ ਦੱਸੋ ਕਿ ਮੈਂ ਵਟਸਐਪ 'ਤੇ ਫੇਸਬੁੱਕ 'ਤੇ ਕਿਹਦੇ ਗਾੜੀ ਰੋਵਾਂ ਇਸ ਗੱਲ ਵਾਸਤੇ ਲੋਕ ਸਿਰਫ ਗੱਲਾਂ ਨਾਲ ਹੀ ਸਪੋਰਟ ਕਰਦੇ ਆ ਦਿਲੋਂ ਸਪੋਰਟ ਨਹੀਂ ਕਰਦੇ ਤੁਸੀਂ ਕਹਿੰਦੇ ਹੋ ਕਿ ਤੁਹਾਡੇ ਘਰ ਦੀ ਛੱਤ ਚੁੰਦੀ ਹੈ ਦੂਜੇ ਪਾਸੇ ਕੋਈ ਪੈਸਾ ਨਹੀਂ ਤੁਸੀਂ ਲੈਂਦੇ ਹੈਗੇ ਜੇ ਕਿਸੇ ਨੇ ਦੇਤਾ ਤਾਂ ਠੀਕ ਹੈ ਨਹੀਂ ਤਾਂ ਨਹੀਂ ਤਾਂ ਫਿਰ ਤੁਸੀਂ ਹੁਣ ਡਰਾਈਵਰੀ ਵੀ ਛੱਡ ਚੁੱਕੇ ਹੋ ਸਿਰਫ ਇਧਰ ਕੰਮ ਨਾਲ ਤਾਂ ਨਹੀਂ ਮੋਟਰਸਾਈਕਲ ਦੀ ਰੇਹੜੀ ਚਲਾਉਣ ਨਾਲ ਅੱਛਾ ਉਹ ਰੇਹੜੀ ਚਲਾਉਂਦੇ ਹਾਂ ਜਦੋਂ ਕਿਤੇ ਕਿਸੇ ਨੇ ਫੋਨ ਕੀਤਾ ਜੇ ਬਾਈਕ ਕੋਲ ਆ ਤਾਂ ਬਾਈਕ ਤੇ ਚਲੇ ਜਾਣਾ ਜੇ ਕਿਸੇ ਨੇ ਫੋਨ ਕੀਤਾ ਮੋਟਰਸਾਈਕਲ ਵਾਲੇ ਰੇਹੜੀ ਆ ਤਾਂ ਰੇਹੜੀ ਦੇ ਉੱਪਰ ਚਲੇ ਜਾਣਾ ਤੁਸੀਂ ਸੱਪਾਂ ਦੇ ਪੂਰੇ ਸਭ ਦੇਖ ਸਕਦੇ ਹੋ ਕਿ ਬਾਈਕ ਦੇ ਉੱਪਰ ਵੀ ਜਿਹੜੇ ਸਨੇਕਸ ਨੇ ਤੁਹਾਨੂੰ ਦੇਖਣ ਨੂੰ ਮਿਲਣਗੇ ਪੂਰੀ ਬਾਈਕ ਵੀ ਜਿਹੜੇ ਇਹਨਾਂ ਨੇ ਇਸ ਵੇਲੇ ਸ਼ਿੰਗਾਰੀ ਹੋਈ ਇਸੇ ਤਰੀਕੇ ਨਾਲ ਇਹ ਬਹੁਤਾ ਪਿਆਰ ਝਲਕਦਾ ਕਿਉਂਕਿ ਤੁਹਾਡੇ ਨਾਲ ਇਹ ਬਖਸ਼ਿਸ਼ ਹੈ ਤੁਹਾਨੂੰ ਮੈਂ ਚਾਹਾਂਗੀ ਆ ਹੁਣ ਜਿਹੜੇ ਤੁਸੀਂ ਇਹਨਾਂ ਡੱਬਿਆਂ 'ਚ ਕੈਦ ਕੀਤੇ ਹੋਏ ਆ ਤੇ ਇਹ ਨਹੀਂ ਇਹ ਕੈਦ ਨਹੀਂ ਕੀਤੇ ਹੋਏ ਇਹ ਸਿਰਫ ਰੱਖੇ ਹੋਏ ਆ ਕੈਦ 'ਚ ਤੇ ਰੱਖਣ 'ਚ ਬੜਾ ਫਰਕ ਹੁੰਦਾ ਜੀ ਤੁਹਾਡੇ ਲਈ ਕਿ ਰਿਲੀਜ਼ ਕਰ ਦਿੰਦੇ ਹੋ ਕੀ ਕਰਦੇ ਹੋ ਬਿਲਕੁਲ ਰਿਲੀਜ਼ ਕਰ ਦਿੰਦੇ ਜਿਸ ਤਰੀਕੇ ਨਾਲ ਸੱਪ ਫੜਨੇ ਉਸੇ ਤਰੀਕੇ ਨਾਲ ਰਿਲੀਜ਼ ਕਰਦੇ ਮੈਂ ਤਾਂ ਲੋਕਾਂ ਦਾ ਹੀ ਰੌਲਾ ਪਾਉਣਾ ਲੋਕਾਂ ਨੂੰ ਸਿਰਫ ਸੱਪ ਫੜਾਉਣ ਦੇ ਨਾਲ ਮਤਲਬ ਆ ਛਡਵਾਉਣ ਦੇ ਨਾਲ ਮਤਲਬ ਨਹੀਂ ਆ ਲੋਕਾਂ ਨੂੰ ਲੋਕ ਆਪਣੀ ਜ਼ਿੰਮੇਵਾਰੀ ਸਮਝਣ ਜਦੋਂ ਸੱਪ ਫੜਦੇ ਨਾਲ ਜਾ ਕੇ ਛਡਾਉਣ ਫੜਾਉਣ ਦੇ ਵਾਲੀ ਦੇਖ ਲਓ ਸਾਰੇ ਕਿੰਨੇ ਉਹ ਤਰਲੇ ਮਾਰਨ ਦੇ ਸੀ ਜਦੋਂ ਤੁਸੀਂ ਛੱਡਦੇ ਹੋ ਸੱਪ ਨੂੰ ਹਨਾ ਤਾਂ ਕਿ ਕੋਈ ਜਗ੍ਹਾ ਚੁਣਦੇ ਹੋ ਕਿ ਇਸ ਜਗ੍ਹਾ ਤੇ ਸੇਫਟੀ ਹੋਵੇ ਕਿਉਂਕਿ ਲੋਕਾਂ ਦੀ ਸੁਰੱਖਿਆ ਸਭ ਤੋਂ ਪਹਿਲਾਂ ਮੈਂ ਸੱਪ ਦੇਖਣਾ ਜ਼ਹਿਰ ਵਾਲਾ ਕਿ ਬਿਨਾਂ ਜ਼ਹਿਰ ਵਾਲਾ ਤੇ ਡੰਗ ਕੱਢ ਦਿਓ ਤਾਂ ਨਾ ਜੇ ਤਾਂ ਤੁਹਾਡੇ ਸਾਹਮਣੇ ਸੱਪ ਫੜਿਆ ਤੁਸੀਂ ਨਾਲ ਆਏ ਕੋ ਡੰਗ ਕੱਢਿਆ ਨਹੀਂ ਇਸੇ ਤਰੀਕੇ ਨਾਲ ਹੀ ਛੱਡ ਦੇਣਾ ਮੈਨੂੰ ਬਿਲਕੁਲ ਤੁਸੀਂ ਆਪਣੀ ਸੁਰੱਖਿਆ ਵੀ ਨਾਲ ਨਾਲ ਰੱਖਿਓ ਮੈਂ ਜ਼ਰੂਰ ਦੱਸਣਾ ਚਾਹਾਂਗੀ ਕਿ ਇਹ ਇਹਨਾਂ ਦਾ ਪ੍ਰੋਫੈਸ਼ਨ ਹੈ ਇਸ ਲਈ ਇਹ ਪੂਰੇ ਆਪਣੇ ਇਸ ਕੰਮ ਵਿੱਚ ਤਜਰਬੇਕਾਰ ਨੇ ਪਰ ਤੁਸੀਂ ਘਰ 'ਚ ਕੋਈ ਇਵੇਂ ਦਾ ਪੰਗਾ ਨਹੀਂ ਲੈਣਾ ਹੈਗਾ ਕਿਉਂਕਿ ਇਹ ਹੰਡੇ ਵਰਤੇ ਨੇ ਇਸ ਕੰਮ ਦੇ ਵਿੱਚ 17 ਸਾਲ ਦਾ ਤਜਰਬਾ ਹੈ ਪਰ ਤੁਸੀਂ ਕਿਸੇ ਨੇ ਘਰ 'ਚ ਇਵੇਂ ਦੀ ਜਿਹੜੀ ਹੈ ਚੀਜ਼ ਨਹੀਂ ਕਰਨੀ ਕਿ ਅਸੀਂ ਵੀ ਸੱਪ ਫੜ ਲਾਂਗੇ ਡੇਲੀ ਪੋਸਟ 'ਚ ਇੱਕ ਵੀਡੀਓ ਦੇਖੀ ਸੀ ਤਾਂ ਉਹ ਸੱਪ ਫੜ ਰਿਹਾ ਸੀ ਤੁਸੀਂ ਇਵੇਂ ਦਾ ਕੋਈ ਘਰ 'ਚ ਪੰਗਾ ਨਹੀਂ ਲੈਣਾ ਘਰ 'ਚ ਸੱਪ ਆਉਂਦਾ ਤਾਂ ਜੋਗੀਆਂ ਨੂੰ ਜਾਂ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਤੁਸੀਂ ਬ੍ਰਹਮਚਾਰੀ ਹੁਣਾਂ ਨੂੰ ਕਾਲ ਕਰਕੇ ਜਿਹੜਾ ਆ ਇਹਨਾਂ ਤੋਂ ਤੁਸੀਂ ਕਹਿ ਸਕਦੇ ਹੋ ਕਿ ਸੱਪ ਫੜ ਕੇ ਲੈ ਜਾਣ ਤਾਂ ਆਪ ਘਰ ਵਿੱਚ ਤੁਸੀਂ ਅਜਿਹਾ ਕੁਛ ਨਹੀਂ ਕਰਨਾ ਇਹ ਸੱਪ ਬਹੁਤ ਗੁੱਸੇ 'ਚ ਲੱਗ ਰਿਹਾ ਇਸ ਵੇਲੇ ਕਿਉਂਕਿ ਬੜੇ ਫੁੰਕਾਰੇ ਮਾਰੇ ਜਾ ਰਹੇ ਨੇ ਇਸ ਵੱਲੋਂ ਸੱਪ ਗੁੱਸੇ 'ਚ ਨਹੀਂ ਲੱਗ ਰਿਹਾ ਸੱਪ ਮੈਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਮੈਨੂੰ ਇੱਕ ਵਾਰੀ ਛੱਡੇ ਤੇ ਮੈਂ ਰਿਲੀਜ਼ ਹੋਵਾਂ ਦੇਖੋ ਅਸੀਂ ਐਕਸਪਰਟ ਬੰਦੇ ਆ ਕਹਿ ਸਕਦੇ ਜੇ ਜਾਂ ਕੁਝ ਕਹਿ ਲਓ ਵੀ ਬਿਲਕੁਲ ਅਨਾੜੀ ਆ ਸਾਨੂੰ ਪਤਾ ਇਹ ਸੱਪ ਜ਼ਹਿਰੀਲਾ ਵਾ ਅਸੀਂ ਇਹਨੂੰ ਕਿੰਨਾ ਛੱਡਣਾ ਵਾ ਤੇ ਇਹਦੀ ਦੰਦੀ ਗਲਵਜ਼ ਦੇ ਕਿੱਥੋਂ ਤੱਕ ਆਣੀ ਆ ਇਹ ਚੀਜ਼ਾਂ ਦਾ ਸਾਨੂੰ ਪ੍ਰੋਪਰ ਪਤਾ ਵਾ ਜੇ ਅਸੀਂ ਇਹਨੂੰ ਇੱਥੋਂ ਗਲਵਜ਼ ਨਾਲ ਪਕੜਦੇ ਆ ਤੇ ਫਿਰ ਸਾਡੇ ਦੰਦੀ ਵੱਜਣ ਦਾ ਡਰ ਵਾ ਪਰ ਅਸੀਂ ਹਮੇਸ਼ਾ ਸੱਪ ਨੂੰ ਇੱਥੋਂ ਪਕੜਨਾ ਇਹ ਜਿੰਨੀਆਂ ਮਰਜ਼ੀ ਗਲਵਜ਼ਾਂ ਤੇ ਦੰਦੀਆਂ ਕੱਟ ਲੈ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਬਾਕੀ ਜ਼ਿੰਦਗੀ ਤੇ ਮੌਤ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਹੱਥ 'ਚ ਆ ਜੇ ਮੌਤ ਮੇਰੀ ਸੱਪ ਕੱਟੇ ਤੋਂ ਲਿਖਣੀ ਆ ਰੱਬ ਨੇ ਲਿਖੀ ਆ ਤੇ ਮੇਰੀ ਸੱਪ ਕੱਟੇ ਤੋਂ ਹੀ ਹੋਣੀ ਆ ਉਹਨੂੰ ਕੋਈ ਟਾਲ ਨਹੀਂ ਸਕਦਾ ਮੇਰੇ ਨਾਲ ਪੰਜ ਜਣਿਆਂ ਦਾ ਗਰੁੱਪ ਸੀ ਸੱਪ ਫੜਦੇ ਹੁੰਦੇ ਸੀ ਪੰਜੇ ਬੰਦੇ ਬੜੇ ਐਕਸਪਰਟ ਇੱਕ ਵਿਕਰਮਜੀਤ ਮਲੋਟ ਦੇ ਆ ਮੇਰੇ ਬ੍ਰਦਰ ਉਹ ਵੀ ਸੱਪ ਫੜਦੇ ਹੁੰਦੇ ਸੀ ਉਹਨਾਂ ਦੀ ਵੀ ਸੱਪ ਕੱਟ ਕੇ ਡੈਥ ਹੋਈ ਆ ਸਾਨੂੰ ਇਹ ਗੱਲ ਦਾ ਪਤਾ ਵਾ ਕਿ ਜਿੱਦਣ ਅਸੀਂ ਮਰਨਾ ਵਾ ਅਸੀਂ ਸੱਪ ਦੇ ਕੱਟਣ ਦੇ ਨਾਲ ਹੀ ਮਰਨਾ ਵਾ ਕਿਉਂਕਿ ਅੱਤ ਖੁਦਾ ਦਾ ਵੈਰ ਆ ਸਵੇਰ ਦਾ ਤੀਜਾ ਸੱਪ ਅਜੇ ਪਤਾ ਨਹੀਂ ਸ਼ਾਮਾਂ ਤੱਕ ਕਿੰਨੇ ਫੜਨੇ ਆ ਤੇ ਕਿੰਨੇ ਸਾਲ ਹੋ ਗਏ ਆ ਫੜਦਿਆਂ ਨੂੰ ਤੇ ਕੋਈ ਪਤਾ ਨਹੀਂ ਕਿਸੇ ਵੇਲੇ ਸਾਡੀ ਦਵਾਈ ਵੀ ਕੰਮ ਨਹੀਂ ਕਰਨੀ ਦੁਆ ਵੀ ਕੰਮ ਨਹੀਂ ਕਰਨੀ ਤੇ ਕੋਈ ਇੰਜੈਕਸ਼ਨ ਵੀ ਨਹੀਂ ਕੰਮ ਕਰਨਾ ਇਹ ਸੱਪ ਜ਼ਹਿਰੀਲਾ ਵਾ ਇਹ ਸੱਪ ਦੇ ਉੱਤੇ ਦੇਸੀ ਟ੍ਰੀਟਮੈਂਟ ਕਰਕੇ ਤੇ ਜ਼ਿਲ੍ਹੇ ਦੇ ਸਰਕਾਰੀ ਹਸਪੀਟਲ ਦੇ ਵਿੱਚ ਭੱਜਣਾ ਵਾ ਤੇ ਜੇ ਹਕੀਮ ਵੈਦ ਜੋਗੀ ਦੇ ਚੱਕਰ 'ਚ ਪੈ ਗਏ ਤੇ ਤੁਹਾਡਾ ਮਰਨਾ ਤੈਅ ਵਾ ਇਹ ਕੋਬਰਾ ਸੱਪ ਹੈ ਹਾਂ ਇਸ ਸੱਪ ਦੇ ਅੱਖਾਂ ਕਿੰਨੀਆਂ ਹੁੰਦੀਆਂ ਦੋ ਅੱਖਾਂ ਹੁੰਦੀਆਂ ਨੇ ਸੱਪ ਦੀਆਂ ਮੈਂ ਦਿਖਾ ਸਕਦਾ ਕੈਮਰਾਮੈਨ ਸਾਹਿਬ ਬਿਲਕੁਲ ਲੱਗ ਗਿਆ ਜੋ ਇਹ ਕੁਝ ਨਹੀਂ ਕਰਦਾ ਫੂਕ ਨਾ ਮਾਰਦੇ ਸਾਡੇ ਕੈਮਰਾ ਨਾ ਕੈਮਰਾ ਮੇਰੇ ਹੀ ਫੂਕ ਮੇਰੇ ਹੀ ਮਾਰੂਗਾ ਕਿਉਂਕਿ ਸੇਫਟੀ ਦਾ ਆਪਾਂ ਪੂਰਾ ਧਿਆਨ ਰੱਖਣਾ ਹੈ ਕਿਸੇ ਨੂੰ ਤੁਸੀਂ ਇੱਕ ਤਜਰਬੇਕਾਰ ਹੋ ਪਰ ਅਸੀਂ ਸਿਰਫ ਸੇਫਟੀ ਵੀ ਜ਼ਰੂਰ ਨਾਲ ਨਾਲ ਰੱਖਣੀ ਹੈ ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਜਿਹੜਾ ਸੱਪ ਦਿਖਾਇਆ ਬਹੁਤ ਫੁੰਕਾਰੇ ਮਾਰਿਆ ਸੀ ਇਹ ਤੁਸੀਂ ਗਲਵਜ਼ ਦੇ ਨਾਲ ਹੀ ਫੜਿਆ ਹੋਇਆ ਸੀਗਾ ਇਹ ਸੱਪ ਬਿਲਕੁਲ ਜ਼ਹਿਰੀਲਾ ਨਹੀਂ ਹੈ ਪਰ ਇਹਨੂੰ ਹੀ ਗਲਵਜ਼ ਨਾਲ ਫੜਨਾ ਪੈਣਾ ਹਾਂਜੀ ਇਹਨੂੰ ਕਹਿੰਦੇ ਆ ਸਿਗਰਟ ਕਿਲ ਬੈਕ
ਤੇ ਉਦਾਂ ਇਹਨੂੰ ਕਹਿੰਦੇ ਆ ਵਾਟਰ ਸਨੇਕ ਪਾਣੀ ਵਾਲਾ ਸੱਪ ਇਹਦੇ ਵਿੱਚ ਜ਼ਹਿਰ ਨਹੀਂ ਹੈਗਾ ਪਰ ਇਹਨੇ ਜਦੋਂ ਵੀ ਇਹਨੂੰ ਫੜਨਾ ਵਾ ਇਹਨੇ ਲਗਭਗ 25-25 30-30 ਦੰਦੀਆਂ ਕੱਟ ਦੇਣੀਆਂ ਵਾ ਅੱਛਾ ਜੀ ਇੰਨੀ ਜਲਦੀ ਜਲਦੀ ਇਹਨੇ ਦੰਦੀਆਂ ਕੱਟ ਦੇਣੀਆਂ ਕਿ ਇਹਨੇ ਪੂਰਾ ਹੱਥ ਜਿਹੜਾ ਵਾ ਤੁਹਾਡਾ ਲਹੂ ਲੁਹਾਨ ਕਰ ਦੇਣਾ ਵਾ ਅੱਛਾ ਅਸੀਂ ਇਹਨੂੰ ਜਿਹੜਾ ਫੜਦੇ ਆ ਉਹ ਗਲਵਜ਼ ਦੇ ਨਾਲ ਹੀ ਫੜਦੇ ਆ ਤੇ ਇਹਦੀ ਇੰਨੀ ਕਿ ਸ਼ਕਲ ਡਰਾਉਣੀ ਆ ਤੁਸੀਂ ਫਿਰ ਇੱਕ ਹੱਥ 'ਚ ਕਿਉਂ ਗਲਵਜ਼ ਪਾਉਣੇ ਦੂਜੇ ਹੱਥ 'ਚ ਕਿਉਂ ਨਹੀਂ ਉਹ ਵੀ ਦੂਜੇ ਹੱਥ 'ਚ ਤਾਂ ਖਤਰਨਾਕ ਹੋ ਸਕਦਾ ਸੱਪ ਤੋਂ ਲੜ ਸਕਦਾ ਆ ਵਾਈਗਰੂ ਇਹ ਦੇਖੋ ਇਹਨੂੰ ਕਹਿੰਦੇ ਆ ਚਿਕਰੇਟ ਕਿਲਬੈਕ ਜੀ ਵਾਟਰ ਸਨੇਕ ਇਹ ਵੀ ਕੋਬਰੇ ਸੱਪਾਂ ਨੂੰ ਫਨ ਖਿਲਾਰਦਾ ਪਰ ਇਹਦੀ ਫਨ ਨਹੀਂ ਹੈਗੀ ਸਭ ਤੋਂ ਜ਼ਿਆਦਾ ਸੱਪ ਇਹ ਦੇਖੋ ਬਹੁਤ ਜ਼ਿਆਦਾ ਤੇਜ਼ੀ ਨਾਲ ਉਹ ਆ ਗਈ ਨਾ ਗੱਲ ਮੇਰੇ ਵੱਲ ਹਾਂਜੀ ਬਿਲਕੁਲ ਇਹ ਦੇਖੋ ਦੇਖੋ ਜਦੋਂ ਸੱਪ ਕੱਟਦਾ ਨਾ ਹੁਣ ਮੈਂ ਤੁਹਾਨੂੰ ਇਲਾਜ ਸਮਝਾਉਣ ਲੱਗਾ ਵੈਸੇ ਸੱਪ ਦੇ ਇਲਾਜ ਕਰਨ ਦੀ ਜ਼ਰੂਰਤ ਨਹੀਂ ਹੈਗੀ ਪਰ ਫਿਰ ਵੀ ਮੈਂ ਤੁਹਾਨੂੰ ਦੱਸ ਰਿਹਾ ਨਹੀਂ ਇਹ ਸੱਪ ਦੇਖਿਆ ਇੱਕ ਸੈਂਕਿੰਡ ਦੇ ਵਿੱਚ ਇਹਨੇ 2-3 ਦੰਦੀਆਂ ਕੱਟਤੀਆਂ ਤੁਹਾਡੇ 2 ਦੰਦੀਆਂ ਵੱਡੀਆਂ 2-3 ਦੰਦੀਆਂ ਕੱਟੀਆਂ ਦੇਖੋ ਗੌਰ ਦੇ ਨਾਲ ਹੁਣ ਦੇਖੋ ਹਾਂ ਬਿਲਕੁਲ ਲੱਗ ਰਹੀਆਂ 2-3 ਦੰਦੀਆਂ ਕੱਟੀਆਂ ਇਹ ਸੱਪ ਨੂੰ ਜਦੋਂ ਫੜਨਾ ਬੜੀ ਸੇਫਟੀ ਦੇ ਨਾਲ ਫੜਨਾ ਇਹ ਕਈ ਦੰਦੀਆਂ ਕੱਟ ਜਾਂਦਾ ਹਾਂਜੀ ਬਿਲਕੁਲ ਇਹ ਹੁਣ ਤੁਸੀਂ ਆਪਣਾ ਮੈਸੇਜ ਨਾਲੇ ਇਲਾਜ ਕਰ ਲਓ ਕਿਉਂਕਿ ਇਹ ਸਾਡੀ ਤੁਹਾਡੀ ਸੇਫਟੀ ਬਹੁਤ ਜ਼ਰੂਰੀ ਹੈ ਸਾਡੇ ਲਈ ਅਸੀਂ ਨਹੀਂ ਚਾਹੁੰਦੇ ਕਿ ਤੁਹਾਡੀ ਕਦੇ ਸਿੰਟ ਵਿੱਚ ਚੱਕਰ 'ਚ ਅਸੀਂ ਜਾਨ ਖਤਰੇ 'ਚ ਪਾਈਏ ਤੁਸੀਂ ਆਪਣਾ ਇਲਾਜ ਕਰੋ ਇਹ ਤੁਸੀਂ ਹੁਣ ਚੀਰਾ ਕਰਨ ਲੱਗੇ ਹੋ ਹੁਣ ਇਹ ਸੱਪ ਮੈਨੂੰ ਕੱਟ ਗਿਆ ਮੈਂ ਕੋਈ ਇਲਾਜ ਨਹੀਂ ਕਰਦਾ ਕਿਸੇ ਹੋਰ ਇਨਸਾਨ ਨੂੰ ਕੱਟ ਦਿਆ ਉਹਨੇ ਬੰਨ ਕੇ ਡਾਕਟਰ ਕੋਲ ਕਿਸੇ ਕੋਲ ਨਹੀਂ ਗਿਆ ਜੋਗੀ ਕੋਲ ਜਾਣਾ ਜੋਗੀ ਨੇ ਕੀ ਕਰਨਾ ਮੈਂ ਮਣਕਾ ਲਗਾਉਣਾ ਠੀਕ ਹੈ ਜੀ ਇਹ ਉਹਨੇ ਮਣਕਾ ਲਗਾਤਾ ਇਹ ਮਣਕਾ ਲੱਗ ਗਿਆ ਠੀਕ ਹੈ ਇਹ ਮਣਕਾ ਲੱਗ ਗਿਆ ਬਸ ਉਹਨੇ ਮਣਕਾ ਲਗਾ ਕੇ ਰੱਬ ਰੱਬ ਕਰ ਦੇਣਾ ਰੱਬ ਰੱਬ ਕਰਕੇ ਉਹਨੇ ਕਹਿਣਾ ਤੁਸੀਂ ਠੀਕ ਜੇ 2-4 ਉਹਨੂੰ ਕਿਦਾਂ ਪਤਾ ਲੱਗ ਜਾਂਦਾ ਉਹਨੂੰ ਥੋੜਾ ਬਹੁਤ ਤਾਂ ਪਤਾ ਹੀ ਹੋਏਗਾ ਐਕਸਪਰਟ ਹੋਏਗਾ ਤਾਂ ਮੈਨੂੰ ਲੱਗਦਾ ਕਿ ਇਹ ਜ਼ਹਿਰੀਲਾ ਸੱਪ ਨਹੀਂ ਹੈ ਜਿਹੜਾ ਜ਼ਹਿਰੀਲਾ ਸੱਪ ਹੁੰਦਾ ਉਸ ਜਗ੍ਹਾ ਦੇ ਉੱਤੇ ਜਲਦੀ ਚੀਰਾ ਨਹੀਂ ਆਉਂਦਾ ਮਾਸ ਤੇ ਅੱਛਾ ਜੀ ਜਦੋਂ ਮਾਸ ਦੇ ਉੱਪਰ ਚੀਰਾ ਨਹੀਂ ਆਣਾ ਉਹਨੂੰ ਪਤਾ ਲੱਗ ਜਾਣਾ ਇਹਨੂੰ ਸੱਪ ਜ਼ਹਿਰੀਲਾ ਕੱਟਿਆ ਇੱਕ ਜਦੋਂ ਵੀ ਸੱਪ ਕੱਟਿਆ ਵਾ ਜੇ ਤੁਹਾਨੂੰ 10-15 ਮਿੰਟ ਹੋ ਗਏ ਆ ਉਸ ਜਗ੍ਹਾ ਦੇ ਉੱਤੇ ਨਿਸ਼ਾਦਰ ਦਾ ਪਾਊਡਰ ਬਣਾ ਕੇ ਲਾਇਆ ਜਾਂਦਾ ਜੇ ਤਾਂ ਨਿਸ਼ਾਦਰ ਚੁੱਭ ਜੇ ਤਾਂ ਫੇਰ ਸੱਪ ਜਿਹੜਾ ਵਾ ਜ਼ਹਿਰੀਲਾ ਨਹੀਂ ਆ ਜੇ ਨਿਸ਼ਾਦਰ ਨਾ ਚੁੱਭੇ ਤੇ ਫੇਰ ਜਿਹੜਾ ਵਾ ਉਹ ਸੱਪ ਜ਼ਹਿਰੀਲਾ ਵਾ ਉਹਨਾਂ ਨੂੰ ਇਹ ਚੀਜ਼ਾਂ ਦੀ ਨੌਲੇਜ ਹੁੰਦੀ ਹੈ ਜੀ ਇਹ ਦੇਖੋ ਉਹਨਾਂ ਨੇ ਇਸ ਤਰੀਕੇ ਦੇ ਨਾਲ ਨਿਸ਼ਾਦਰ ਦਾ ਪਾਊਡਰ ਬਣਾਇਆ ਹੁੰਦਾ ਇਸ ਜਗ੍ਹਾ ਦੇ ਉੱਪਰ ਲਗਾ ਕੇ ਦੇਖ ਲੈਂਦੇ ਆ ਕਿ ਨਿਸ਼ਾਦਰ ਲੱਗਦਾ ਕਿ ਨਹੀਂ ਲੱਗਦਾ ਇਸ ਟਾਈਮ ਨਿਸ਼ਾਦਰ ਮੇਰੇ ਬਿਲਕੁਲ ਚੁੱਭ ਰਿਹਾ ਵਾ ਇਸ ਜਗ੍ਹਾ ਦੇ ਉੱਤੇ ਪੂਰਾ ਬਲੱਡ ਦੇ ਉੱਪਰ ਸਾੜ ਪਾ ਰਿਹਾ ਇਹਦਾ ਮਤਲਬ ਇਹ ਸੱਪ ਜ਼ਹਿਰੀਲਾ ਨਹੀਂ ਆ ਪਰ ਹੱਥ ਬੰਨ ਕੇ ਬੇਨਤੀ ਹੈ ਕਿ ਜਦੋਂ ਵੀ ਕਿਸੇ ਨੂੰ ਸੱਪ ਕੱਟਦਾ ਵਾ ਲਾਪਰਵਾਹੀ ਨਹੀਂ ਕਰਨੀ ਜ਼ਿਲ੍ਹੇ ਦੇ ਸਰਕਾਰੀ ਹਸਪੀਟਲ ਜਾਣਾ ਜੋ ਕਿ ਹਕੀਮ ਵੈਦ ਦੇ ਚੱਕਰ 'ਚ ਕਦੀ ਨਹੀਂ ਪੈਣਾ ਤੁਹਾਨੂੰ ਇਹਨੇ ਕੱਟਿਆ ਤਾਂ ਤੁਸੀਂ ਨਹੀਂ ਜਾਓਗੇ ਡਾਕਟਰ ਕੋਲ ਮੈਂ ਕੁਝ ਵੀ ਟ੍ਰੀਟਮੈਂਟ ਨਹੀਂ ਕਰਨਾ ਲੋ ਮੈਂ ਸਾਰੇ ਹੀ ਬੰਦ ਕਰ ਲਾਂਗਾ ਸਰ ਮੈਂ ਤਾਂ ਤੁਹਾਨੂੰ ਇੱਕ ਇੰਟਰਵਿਊ 'ਚ ਟ੍ਰੀਟਮੈਂਟ ਲੋਕਾਂ ਨੂੰ ਦੱਸਦਾ ਵਾਂ ਵੀ ਇਸ ਤਰੀਕੇ ਦੇ ਨਾਲ ਤੁਹਾਡਾ ਵਹਿਮ ਕੱਢਦੇ ਆ ਦੇਖੋ ਨਹੀਂ ਸਾਨੂੰ ਇੰਟਰਵਿਊ ਭਾਵੇਂ ਅਸੀਂ ਸਾਡੀ ਚੱਲੇ ਨਾ ਚੱਲੇ ਸਾਨੂੰ ਹੁੰਦਾ ਕਿ ਤੁਹਾਡੀ ਸੇਫਟੀ ਜ਼ਰੂਰੀ ਹੈ ਇਹ ਨਾ ਹੋਵੇ ਕਿ ਤੁਹਾਨੂੰ ਕੋਈ ਨੁਕਸਾਨ ਹੋ ਜੇ ਕੋਈ ਨੁਕਸਾਨ ਨਹੀਂ ਕਿਸੇ ਦਾ ਨੁਕਸਾਨ ਹੈ ਮੈਂ ਇਹ ਚੀਜ਼ਾਂ ਦਾ ਜਾਣਕਾਰ ਹਾਂ ਇੱਕ ਮੇਰੀ ਸ਼ਲਟ 'ਚ ਸੱਪ ਪਿਆ ਉਹ ਵੀ ਬਿਨਾਂ ਜ਼ਹਿਰ ਵਾਲਾ ਵਾ ਇਹ ਵੀ ਸੱਪ ਬਿਨਾਂ ਜ਼ਹਿਰ ਵਾਲਾ ਇਹਨਾਂ 'ਚ ਜ਼ਹਿਰ ਹੀ ਨਹੀਂ ਹੈਗਾ ਮੈਨੂੰ ਬਿਲਕੁਲ ਪਤਾ ਵਾ ਸੱਪ ਲੜੇ ਦੇ ਉੱਤੇ ਜਿਹੜੀ ਇਨਸਾਨ ਦੀ ਮੌਤ ਹੁੰਦੀ ਆ ਉਹ ਸੱਪ ਦੇ ਉੱਤੇ ਹੁੰਦੀ ਆ ਨਿਊਰੋਟੌਕਸੀ ਜਿਹਦੇ 'ਚ ਜ਼ਹਿਰ ਹੋਈ ਜਿਹੜਾ ਕੋਬਰਾ ਸੱਪ ਆ ਜਿਹੜਾ ਤੁਹਾਨੂੰ ਮੈਂ ਦਿਖਾਇਆ ਸੀ ਆ ਡੱਬੇ ਵਿੱਚ ਉਹ ਸੱਪ ਦੇ ਵਿੱਚ ਨਿਊਰੋਟੌਕਸੀ ਜ਼ਹਿਰ ਆ ਇਹਨੂੰ ਕਹਿੰਦੇ ਆ ਚਿਗਰੇਟ ਕਿਲਬੈਕ ਇਹ ਹਾਂਜੀ ਜਿਹੜਾ ਹੁਣ ਮੈਂ ਛੱਡਿਆ ਵਾਟਰ ਸਨੇਕ ਇਹਦੇ ਵਿੱਚ ਜ਼ਹਿਰ ਨਹੀਂ ਹੁੰਦਾ ਦੇਖੋ ਮੈਂ ਤੁਹਾਨੂੰ ਕੱਢਣ ਤੋਂ ਪਹਿਲਾਂ ਦੱਸਦਾ ਨਾ ਕਿ ਇਹ ਬੜੀ ਫੁਰਤੀ ਨਾਲ ਕੱਟਦਾ ਬਿਲਕੁਲ ਦੱਸਿਆ ਨਾ ਫਿਰ ਮੈਂ ਤੁਹਾਨੂੰ ਇਹ ਵੀ ਕਿਹਾ ਵੀ ਜਦੋਂ ਮੈਂ ਇਹ ਸੱਪ ਵਿਖਾਣਾ ਥੋੜਾ ਜਿਹਾ ਤੁਸੀਂ ਇੱਕ ਸਾਈਡ ਤੇ ਹੋਣਾ ਵੀ ਇਹ ਸੱਪ ਜਿਹੜਾ ਵਾ ਜ਼ਿਆਦਾ ਕੱਟਦਾ ਵਾ ਤੇ ਦੇਖ ਲਓ ਉਹੀ ਗੱਲ ਹੋਈ ਵੀ ਉਹਦੀ ਫੁਰਤੀ ਹੀ ਬੜੀ ਆ ਮੈਂ ਇਹ ਚੀਜ਼ਾਂ ਦਾ ਪ੍ਰੋਪਰ ਜਾਣਕਾਰ ਵਾਂ ਮੈਨੂੰ ਇਹਨਾਂ ਚੀਜ਼ਾਂ ਦੀ ਜਾਣਕਾਰੀ ਆ ਕਿਹੜੇ ਸੱਪ ਦਾ ਕਿਸ ਤਰੀਕੇ ਦਾ ਅਟੈਕ ਆ ਕਿੰਨੇ ਕਿਸ ਤਰੀਕੇ ਨਾਲ ਮੂਵਮੈਂਟ ਕਰਦੇ ਆ ਕਿੰਨੇ ਕਿਸ ਤਰੀਕੇ ਨਾਲ ਪਿਛਾਂ ਹੋ ਕੇ ਦੰਦੀ ਕੱਟਣੀ ਬਿਲਕੁਲ ਬਸ ਜਾਣਕਾਰ ਵਾਂ ਇਹ ਸੱਪ ਕਿਸੇ ਮਾੜੇ ਇਨਸਾਨ ਨੂੰ ਲੜ ਜੇ ਉਹ ਬੰਦਾ ਹਾਰਟ ਅਟੈਕ ਦੇ ਨਾਲ ਹੀ ਮਰ ਜੂਗਾ ਬਿਲਕੁਲ ਡਰ ਸਾਡੇ ਕਿਉਂਕਿ ਇਸ ਟਾਈਮ ਮੈਂ ਤਾਂ ਇੰਟਰਵਿਊ ਲੈ ਕੇ ਵੇਖ ਕੇ ਸੱਪਾਂ ਨੂੰ ਮੈਨੂੰ ਵੀ ਬਹੁਤ ਡਰ ਲੱਗ ਰਿਹਾ ਕਿਉਂਕਿ ਥਾਰੂ ਜੋ ਕੱਟਿਆ ਤਾਂ ਜਾਨ ਸਾਡੀ ਸੁੱਕਣੇ ਪਈ ਹੋਈ ਸੀ ਕਿਵੇਂ ਨਹੀਂ ਤੇ ਜਿੱਦਾਂ ਹੁਣ ਤੁਸੀਂ ਰਿਲੀਜ਼ ਕਰ ਦਿੱਤਾ ਇਹ ਸੱਪ ਛੱਡਿਆ ਹੈ ਤਾਂ ਇਹ ਕੋਈ ਸੇਫ ਜਗ੍ਹਾ ਵੇਖਦੇ ਹੋ ਉਸ ਜਗ੍ਹਾ ਦੇ ਸਾਹਮਣੇ ਨਹਿਰ ਵਗੈਰਾ ਜਿੱਥੇ ਕੋਈ ਲਾਗੇ ਬੰਨੇ 3-4 ਕਿਲੋਮੀਟਰ ਦੀ ਰੇਂਜ 'ਚ ਘਰ ਨਾ ਕੋਈ ਹੋਵੇ ਘਰ ਨਾ ਹੋਵੇ ਤੇ ਦੇਖੋ ਬਿਨਾਂ ਚੀਰਾ ਦੇਣ ਤੋਂ ਬਲੱਡ ਆਉਣਾ ਸ਼ੁਰੂ ਹੋ ਗਿਆ ਕੁਛ ਨਹੀਂ ਲਗਾਉਣਾ ਸਿਰਫ ਇੱਕ ਠੰਡੇ ਪਾਣੀ ਨਾਲ ਹੱਥ ਧੋ ਕੇ ਡਿਟੋਲ ਲਗਾਉਣੀ ਹੈ ਬਸ ਬਿਲਕੁਲ ਇਹ ਦੇਖੋ ਹੁਣ ਤੱਕ ਕਿੰਨੀ ਵਾਰ ਸੱਪ ਨੇ ਕੱਟ ਚੁੱਕੇ ਕੱਟ ਲਿਆ ਤੁਹਾਨੂੰ ਹੁਣ ਤੱਕ ਜੇ ਤਾਂ ਗਿਣਤੀ ਕਰਾਂ ਤਾਂ ਫਿਰ ਤਾਂ ਬਹੁਤ ਵਾਰ ਕੱਟ ਚੁੱਕੇ ਆ ਲਗਭਗ 50 ਵਾਰ ਤੋਂ ਵੀ ਜ਼ਿਆਦਾ ਵਾਰ ਇਹ ਨਿੱਕੇ ਮੋਟੇ ਚਾਂਸ ਤਾਂ ਡੇਲੀ ਦੇ ਆ ਇਹ ਤਾਂ ਡੇਲੀ ਦੇ ਆ ਤਾਂ 15 ਸਾਲ ਹੋ ਗਏ ਕੰਮ ਕਰਦੇ ਫਿਰ ਤੁਸੀਂ ਅੰਦਾਜ਼ਾ ਲਗਾ ਲਓ ਕਿ ਕਿੰਨੇ ਕੁ ਸੱਪ ਕੱਟ ਚੁੱਕੇ ਹੋਣਗੇ ਹਾਂ ਥੋੜ੍ਹਾ ਜ਼ਹਿਰੀਲਾ ਸੱਪ ਵੀ ਕੱਟਦਾ ਵਾ ਜਿਸ ਤਰ੍ਹਾਂ ਆਮ ਬੰਦੇ ਦੇ ਸਰੀਰ ਦੇ ਉੱਤੇ ਅਸਰ ਹੁੰਦਾ ਵਾ ਸਾਡੇ 'ਤੇ ਵੀ ਅਸਰ ਹੁੰਦਾ ਵਾ ਪਰ ਆਮ ਨਾਲੋਂ ਘੱਟ ਹੁੰਦਾ ਵਾ ਜਿਵੇਂ ਹੁਣ ਬਹੁਤ ਸਾਰੇ ਘਰਾਂ ਦੇ ਵਿੱਚ ਜਦੋਂ ਸੱਪ ਕੱਟ ਲੈਂਦੇ ਨੇ ਸਾਨੂੰ ਥੋੜ੍ਹੀ ਪਤਾ ਹੁੰਦਾ ਕਿ ਘਰ 'ਚ ਸੱਪ ਆਏਗਾ ਆਲੇ ਦੁਆਲੇ ਖੇਤ ਹੁੰਦੇ ਨੇ ਖੇਤਾਂ 'ਚੋਂ ਸੱਪ
चीरे देन दे नाल ये है कि तुहाडी उंगल डैमेज हो जूगी, उंगल कट्टी जाऊगी, निशान पै जाएंगे, पर तुहाडी जिहड़ी है जान बच जूगी। देखो ऐ वा ਇਹ ਇੱਕ ਸੈਕਿੰਡ ਦੋ ਸੈਕਿੰਡ ਦੇ ਵਿੱਚ ਮੈਂ ਆਪਣਾ ਟ੍ਰੀਟਮੈਂਟ ਸ਼ੁਰੂ ਕਰ ਲਿਆ। ਸਿਰਫ ਮੈਂ ਲੋਕਾਂ ਨੂੰ ਦਿਖਾਉਣ ਲਿਆ ਕਿ ਇਸ ਤਰੀਕੇ ਨਾਲ ਉਂਗਲ ਬੰਨ ਕੇ ਚੀਰੇ ਦਿੱਤੇ ਜਾਣ, ਬਲੱਡ ਥੱਲੇ ਨੂੰ ਨਿਕਲ ਜੇ, ਉਹੀ ਬਲੱਡ ਨੇ ਉੱਪਰ ਜਾ ਕੇ ਤੁਹਾਡਾ ਨੁਕਸਾਨ ਕਰਦਾ। ਉਹ ਬਲੱਡ ਜਦੋਂ ਥੱਲੇ ਨੂੰ ਨਿਕਲ ਗਿਆ ਤੁਹਾਡੀ ਬਿਲਕੁਲ ਸੇਫਟੀ ਹੋ ਜਾਣੀ ਆ। ਉਂਗਲ ਦੇ ਸੱਪ ਕੱਟ ਜੇ, ਹੱਥ ਦੇ, ਪੈਰ ਤੇ, ਅੰਗੂਠੇ ਤੇ, ਬੰਦੇ ਨੂੰ ਬਚਾਉਣਾ ਬਹੁਤ ਸੌਖਾ। ਸਿਰਫ ਥੋੜ੍ਹੀ ਜਿਹੀ ਇਸ ਚੀਜ਼ ਦੀ ਜਾਣਕਾਰੀ ਹੋਣੀ ਚਾਹੀਦੀ। ਕਦੇ ਇਹ ਤੁਹਾਡੇ ਜ਼ਿਲ੍ਹੇ ਦੇ ਪ੍ਰਸ਼ਾਸਨ ਜਿਹੜਾ ਹੈਗਾ ਉਹਨਾਂ ਤੋਂ ਕੋਈ ਮੰਗ ਕੀਤੀ ਕਿ ਤੁਸੀਂ ਇੰਨੇ ਐਕਸਪਰਟ ਹੋ, ਬਹੁਤ ਸਾਰੇ ਸੱਪ ਹੁਣ ਤੱਕ ਫੜ ਚੁੱਕੇ ਹੋ, ਤੇ ਤੁਹਾਨੂੰ ਕੋਈ ਮਾਨ ਸਨਮਾਨ ਦੇ ਨਾਲ ਨਾਲ ਕੋਈ ਇਹ ਕਿਹਾ ਜਾਵੇ ਕਿ ਸਪੈਸ਼ਲ ਥੋੜ੍ਹੀ ਨੌਕਰੀ ਦਿੱਤੀ ਜਾਵੇ ਕਿ ਹਾਂ ਬਈ ਇਹ ਸੱਪਾਂ ਦਾ ਫੜਦੇ ਨੇ, ਲੋਕਾਂ ਦਾ ਇਲਾਜ ਵੀ ਕਰਦੇ ਨੇ, ਬਹੁਤ ਸਾਰੀਆਂ ਜਾਨਾਂ ਬਚਾਉਂਦੇ ਨੇ? ਦੇਖੋ ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਹਰ ਇੱਕ ਬੰਦੇ ਦੇ ਵਿੱਚ ਦਮ ਨਹੀਂ ਹੁੰਦਾ ਕੈਮਰੇ ਦੇ ਸਾਹਮਣੇ ਆਣ ਕੇ ਸੱਚੀ ਬੋਲਣ ਦਾ, ਠੀਕ ਆ। ਆਪਣੇ 'ਚ ਦਮ ਹੈਗਾ ਵਾ, ਆਪਾਂ ਸੱਚੇ ਪਾਤਸ਼ਾਹ ਵਾਹਿਗੁਰੂ ਕੋਲ ਡਰਦੇ ਹਾਂ, ਆਪਾਂ ਹੋਰ ਕਿਸੇ ਕੋਲ ਡਰਦੇ ਨਹੀਂ। ਕੋਈ ਸਰਕਾਰੀ ਅਫਸਰ, ਕੋਈ ਲੀਡਰ, ਕੋਈ ਮੰਤਰੀ ਕਿਸੇ ਬੰਦੇ ਨੇ ਅੱਜ ਤੱਕ ਆਣ ਕੇ ਸਾਰ ਨਹੀਂ ਲਈ ਕਿ ਤੂੰ ਡੇਲੀ ਸੱਪ ਫੜਦਾ ਵਾ, ਤੈਨੂੰ ਕਿਸੇ ਚੀਜ਼ ਦੀ ਲੋੜ ਆ ਕਿ ਨਹੀਂ ਲੋੜ। ਕਿਸੇ ਨੇ ਅੱਜ ਤੱਕ ਕਿਸੇ ਸਰਕਾਰੀ ਅਫਸਰ ਨੇ ਆਣ ਕੇ ਇਹ ਨਹੀਂ ਪੁੱਛਿਆ ਕਿ ਬੇਟਾ ਤੈਨੂੰ ਬੂਟਾਂ ਦੀ ਜ਼ਰੂਰਤ ਆ? ਮੈਂ 15 ਸਾਲ ਬਿਨਾਂ ਬੂਟਾਂ ਤੋਂ ਸੱਪ ਫੜੇ, ਬਿਨਾਂ ਗਲਵਜ਼ਾਂ ਦੀ ਹੈਲਪ ਤੋਂ ਮੈਂ 12-13 ਸਾਲ ਸੱਪ ਫੜੇ। ਮੈਂ ਸੱਪ ਕਿਸ ਤਰੀਕੇ ਨਾਲ ਫੜਦਾ? ਜਦੋਂ ਸਟਾਰਟਿੰਗ ਲੱਗਾ ਸੀ, ਇੱਕ ਡੰਡਾ ਲੈ ਲੈਣਾ, ਕਿਸੇ ਦੇ ਘਰ ਜਾਣਾ, ਜਿਸ ਤਰ੍ਹਾਂ ਮੰਨ ਲਓ ਆਹ ਡੰਡਾ ਵਾ, ਕੋਈ ਹੱਥ ਦੀ ਸੇਫਟੀ ਨਹੀਂ, ਭਾਵੇਂ ਜਿਹੜਾ ਮਰਜ਼ੀ ਸੱਪ ਹੋਏ, ਇਸ ਤਰੀਕੇ ਦੇ ਨਾਲ ਉਹਦੀ ਧੌਣ 'ਤੇ ਡੰਡਾ ਰੱਖ ਦੇਣਾ, ਡੰਡਾ ਰੱਖ ਕੇ ਅਤੇ ਇਸ ਤਰੀਕੇ ਦੇ ਨਾਲ ਉਹਨੂੰ ਫੜਨਾ। ਕਈ ਵਾਰੀ ਇਸ ਤਰੀਕੇ ਦੇ ਨਾਲ ਇਹ ਡੰਡੇ ਦੀ ਸੇਫਟੀ ਦੇ ਨਾਲ ਸਿਰਫ ਫੜਨ ਲੱਗਿਆ, ਕਈ ਵਾਰੀ ਹੱਥ 'ਤੇ ਕੱਟ ਚੁੱਕਿਆ। ਕਿਸੇ ਬੰਦੇ ਨੇ ਨਹੀਂ ਆਣ ਕੇ ਕਿਹਾ ਕਿ ਭਾਜੀ ਤੁਹਾਨੂੰ ਗਲਵਜ਼ਾਂ ਦੀ ਲੋੜ ਆ, ਤੁਹਾਨੂੰ ਲੈ ਦਈਏ ਸਟਿੱਕ ਦੀ ਲੋੜ ਆ, ਤੁਹਾਨੂੰ ਲੈ ਦਈਏ ਨਾ। ਦੁਨੀਆ ਬਹੁਤ ਮਤਲਬ ਦੀ ਹੋ ਚੁੱਕੀ ਆ। ਇਸੇ ਕਰਕੇ ਮੈਂ ਤੁਹਾਨੂੰ ਕਹਿੰਦਾ ਨਾ ਕਿ ਜ਼ਿੰਦਗੀ ਦੇ ਵਿੱਚ ਉਹ ਜਿਹੜਾ ਸੱਪ ਮੈਨੂੰ ਕੱਟਿਆ ਨਾ, ਉਹਨੇ ਆਪਣੀ ਸੇਫਟੀ ਲਈ ਕੱਟਿਆ ਮੈਨੂੰ, ਕਿ ਮੈਨੂੰ ਜਗ੍ਹਾ ਮਿਲੀ ਆ, ਮੈਂ ਇਹਨੂੰ ਕੱਟਾਂ, ਇਹ ਮੈਨੂੰ ਛੱਡੇ ਤਾਂ ਮੈਂ ਰਿਲੀਜ਼ ਹੋਵਾਂ। ਉਹਨੇ ਕੋਈ ਮੇਰੀ ਉਹਨਾਂ ਕੋਈ ਜਾਤੀ ਦੁਸ਼ਮਣੀ ਨਹੀਂ ਹੈਗੀ, ਬਿਲਕੁਲ। ਅਤੇ ਮੇਰਾ ਅੱਜ ਵੀ ਸੱਪਾਂ ਨਾਲ ਬਹੁਤ ਪਿਆਰ ਆ, ਮੇਰਾ ਜਿਹੜੇ ਨੇ ਕੱਟਿਆ ਸੱਪ ਮੇਰਾ ਇਸੇ ਨਾਲ ਵੀ ਬਹੁਤ ਪਿਆਰ ਆ, ਇਹ ਜਿਹੜਾ ਡੱਬੇ ਜਾਏ ਨਾਲ ਵੀ ਪਿਆਰ ਆ, ਹਰ ਇੱਕ ਸਨੇਕ ਨਾਲ ਪਿਆਰ ਹੈ। ਇਹਨਾਂ ਦਾ ਕਰਮ ਆ ਦੰਦੀ ਕੱਟਣਾ। ਚਲੋ, ਜਿੱਦਾਂ ਤੁਸੀਂ ਕਹਿੰਦੇ ਹੋ, ਇਹ ਬਹੁਤ ਮਾੜੀ ਗੱਲ ਹੈ ਕਿ ਤੁਸੀਂ ਇੱਕ ਸ਼ਹਿਰ ਦੇ ਹੁਣ ਹਾਰ, ਮੈਂ ਕਿ ਖਤਰੋਂ ਦੇ ਖਿਲਾੜੀ ਕਹਿ ਸਕਦੇ ਹੋ, ਕਿੱਡਾ ਤੁਸੀਂ ਮੁੱਲ ਖਤਰਾ ਵੀ ਲੈਂਦੇ ਹੋ, ਜਾਨ 'ਤੇ ਖੇਡ ਕੇ ਲੋਕਾਂ ਜਾਣਾ ਬਚਾਉਂਦੇ ਹੋ। ਕਦੇ ਐਂ ਹੋਇਆ ਕਿਸੇ ਦੇ ਘਰ ਕਿਸੇ ਬੱਚੇ ਨੂੰ ਸੱਪ ਨੇ ਡੱਸਿਆ ਹੋਵੇ ਜਾਂ ਕਿਸੇ ਉਮਰ ਦਰਾਜ ਨੂੰ ਕੱਟਿਆ ਹੋਵੇ ਸੱਪ ਨੇ, ਅਤੇ ਤੁਹਾਨੂੰ ਫੋਨ ਕੀਤਾ ਗਿਆ ਹੋਵੇ, ਫਿਰ ਛੇਤੀ ਆ ਕੇ ਇਲਾਜ ਕਰ ਦਿਓ, ਕਦੇ ਕਿ ਜਾਨਾਂ ਵੀ ਬਚਾਈਆਂ ਨੇ? ਇੱਦਾਂ ਦੇਖੋ, ਮੈਂ ਫਿਰ ਇੱਕ ਗੱਲ ਕਹਿਣਾ ਕਿ ਬਿਨਾਂ ਜ਼ਹਿਰ ਵਾਲੇ ਸੱਪ ਕੱਟੇ ਦਾ ਸਾਨੂੰ ਪਤਾ ਲੱਗ ਜਾਂਦਾ ਵਾ ਕਿ ਇਸ ਇਨਸਾਨ ਨੂੰ ਸੱਪ ਜ਼ਹਿਰ ਵਾਲਾ ਕੱਟਿਆ ਵਾ ਕਿ ਬਿਨਾਂ ਜ਼ਹਿਰ ਵਾਲਾ। ਆਹ ਮੰਨ ਲਓ ਇਹ ਸੱਪ ਨੇ ਕੱਟਿਆ, ਹਰ ਇੱਕ ਸੱਪ ਦੀ ਆਪਣੀ ਆਪਣੀ ਬਾਈਟ ਹੁੰਦੀ ਆ, ਇਹ ਦੇਖੋ, ਇਹ ਬਾਈਟਾਂ ਤੋਂ ਪਤਾ ਲੱਗ ਜਾਂਦਾ, ਮਿਹਨਤ ਕਰਨੀ ਪੈਂਦੀ ਹੈ ਚੀਜ਼ਾਂ 'ਤੇ, ਸਾਨੂੰ ਪਤਾ ਲੱਗ ਜਾਂਦਾ ਇਹਨੂੰ ਜ਼ਹਿਰ ਵਾਲਾ ਕਿ ਨਹੀਂ ਜ਼ਹਿਰ ਵਾਲਾ। ਵੈਸੇ ਤੁਸੀਂ ਬਚਾਈ ਕਿਸੇ ਜਾਨ ਦਾ? ਦੇਖੋ, ਮੈਂ ਇਨਸਾਨ ਕਈ ਲੋਕਾਂ ਦੀ ਬਚਾਈ ਹੈ, ਕਿਸੇ ਇਨਸਾਨ ਨੂੰ ਪਤਾ ਵੀ ਸੱਪ ਬਿਨਾਂ ਜ਼ਹਿਰ ਵਾਲਾ ਮੈਨੂੰ ਕੱਟਿਆ, ਮੈਨੂੰ ਕਨਫਰਮ ਆ ਵੀ ਇਹ ਸੱਪ ਬਿਨਾਂ ਜ਼ਹਿਰ ਵਾਲਾ ਕੱਟਿਆ, ਉਹਦੀ ਸ਼ਕਲ ਦੇਖ ਕੇ ਮੈਨੂੰ ਅੱਧਾ ਬੰਦਾ ਕੇਮ ਹੋ ਜਾਂਦਾ ਕਿ ਭਾਜੀ ਰੋਜ਼ ਕੰਮ ਕਰਦੇ ਆ, ਮੈਨੂੰ ਕੁਛ ਨਹੀਂ ਹੋਣਾ। ਤੇ ਮੈਂ ਬਿਨਾਂ ਜ਼ਹਿਰ ਵਾਲੇ ਸੱਪ ਤੋਂ ਇਨਸਾਨ ਮਰਦੇ ਵੀ ਆਪਣੀ ਜ਼ਿੰਦਗੀ 'ਚ ਦੇਖੇ ਜੀ, ਬਿਲਕੁਲ। ਕਿਉਂਕਿ ਕਈ ਬੰਦੇ ਸੱਪ ਕੱਟ ਕੇ ਮਰ ਜਾਂਦੇ ਆ, ਫਿਰ ਜਦੋਂ ਸੱਪ ਰੈਸਕਿਊ ਕਰੀਦਾ ਵਾ ਤਾਂ ਸੋਚ ਕੇ ਬੜੀ ਹੈਰਾਨੀ ਹੋਈ ਦੀ ਯਾਰ, ਇਹ ਆਮ ਜਿਹਾ ਸੱਪ, ਇਹਦੇ ਨਾਲ ਇਹਨਾਂ ਦੀ ਡੈਥ ਕਿੱਦਾਂ ਹੋਊਗੀ? ਡਰ ਬੰਦੇ ਨੂੰ ਮਾਰਦਾ, ਡਰ ਬੰਦੇ ਨੂੰ ਮਾਰਦਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਸ਼ੁਕਰੀਆ ਤੇ ਤੁਸੀਂ ਇੰਨਾ ਰਿਸਕ ਵੀ ਲਿਆਏ। ਪਰ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਦੇਖੋ ਜਿਸ ਤਰ੍ਹਾਂ ਹੁਣ ਕਈ ਲੋਕ ਭੂਤ ਵਗੈਰਾ ਕੱਢਦੇ ਆ, ਮੰਨ ਲਓ ਮੈਂ ਹੁਣ 500 ਰੁਪਏ ਆਪਣੇ ਘਰ ਦੇ ਵਿੱਚ ਦਿਹਾੜੀ ਪਾ ਰਿਹਾ ਅਤੇ ਮੇਰੇ ਚਾਰ ਜੀ ਖਾਣ ਵਾਲੇ, ਮੇਰਾ ਦੁੱਧ ਮੁੱਲਦਾ, ਮੇਰਾ ਬੱਚੇ ਪੜ੍ਹ ਰਹੇ ਆ, ਤਾਂ 500 ਰੁਪਏ 'ਚੋਂ ਮੈਂ ਕੀ ਪੈਸੇ ਜੋੜ ਲਵਾਂਗਾ? ਕੁਛ ਵੀ ਨਹੀਂ ਜੋੜ ਸਕਦਾ। ਤਾਂ ਪਰ ਉਹ ਜਦੋਂ ਆ ਭੂਤ ਕੱਢਣ ਵਾਲੇ ਬਾਬਿਆਂ ਦੇ ਚੱਕਰ 'ਚ ਪੈ ਜਾਂਦੇ ਆ, ਬਾਬੇ ਕਹਿੰਦੇ 2-4 ਹਜ਼ਾਰ ਕੜਾਹੀ ਪਜਾਰੀ ਦੇ ਦਿਓ, ਤੁਹਾਡਾ ਕੰਮ ਚੱਲ ਜੂਗਾ, ਉਸ ਇਨਸਾਨ ਦਾ ਕੰਮ ਕਿੱਥੋਂ ਚੱਲ ਜਾਣਾ? ਪਰ ਇਹੋ ਜਿਹੇ ਭੂਤ ਕੱਢਣ ਵਾਲੇ ਬਾਬਿਆਂ ਨੂੰ ਆਪਣੀ ਜਿਹੜੀ ਬੱਚਿਆਂ ਦੀ ਨੇਕ ਕਮਾਈ ਆ ਉਹ ਨਾ ਦਿਓ। ਮੈਨੂੰ ਕੋਈ ਨਹੀਂ ਹੈਗਾ ਵੀ ਮੇਰਾ ਪ੍ਰਸ਼ਾਸਨ ਦਾ ਆਣ ਕੇ ਮੇਰੀ ਖਬਰ ਲਵੇ, ਪੁੱਛੇ ਗਿੱਛੇ, ਮੈਂ ਇਸ ਚੀਜ਼ਾਂ ਤੋਂ ਗਾਂਹ ਲੰਘ ਚੁੱਕਿਆ, ਮੈਨੂੰ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ। ਕਿਉਂਕਿ ਮੈਂ 17 ਸਾਲ ਦੇ ਵਿੱਚ ਜੇ ਮੇਰੀ ਕਿਸੇ ਨੇ ਖਬਰ ਨਹੀਂ ਲਈ, ਤੇ 50 ਤੋਂ ਜ਼ਿਆਦਾ ਮੇਰੀਆਂ ਇੰਟਰਵਿਊ ਹੋ ਗਈਆਂ 2 ਸਾਲਾਂ 'ਚ, ਉਹ ਇੰਟਰਵਿਊ 'ਤੇ ਖਬਰ ਨਹੀਂ ਕਿਸੇ ਨੇ ਲਈ, ਤੇ ਅੱਜ ਮੇਰੀ ਕਿਸੇ ਨੇ ਖਬਰ ਕੀ ਲੈਣੀ ਆ? ਵੈਸੇ ਵੀ ਮੈਂ ਆਉਂਦੀਆਂ ਗਰਮੀਆਂ ਦੇ ਵਿੱਚ ਆਪਣਾ ਸ਼ਹਿਰ ਤਿਆਗ ਦੇਣਾ ਵਾ, ਜਾਂ ਮੈਂ ਜਲੰਧਰ ਕੰਮ ਕਰਨਾ ਸੱਪਾਂ ਦਾ, ਜਾਂ ਮੈਂ ਲੁਧਿਆਣੇ ਕਰਨਾ ਜੀ। ਬਿਲਕੁਲ ਜੀ। ਸੋ ਤੁਸੀਂ ਚੜ੍ਹਦੀ ਕਲਾ 'ਚ ਰਹੋ, ਤੁਸੀਂ ਬਹੁਤ ਲੋਕਾਂ ਦੀ ਜਾਨਾਂ ਬਚਾਉਂਦੇ ਹੋ, ਅਤੇ ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਔਰ ਤੁਹਾਡਾ ਜਿਹੜਾ ਕੰਮ ਬੜਾ ਖਤਰਿਆਂ ਵਾਲਾ ਹੈ, ਲੋਕਾਂ ਦੀ ਜਾਨ ਨੂੰ ਬਚਾਉਂਦੇ ਹੋ ਤੁਸੀਂ, ਅਤੇ ਜਿਹੜੇ ਘਰਾਂ 'ਚ ਸੱਪ ਵੜ ਜਾਂਦੇ ਉਹਨਾਂ ਨੂੰ ਕੱਢ ਕੇ ਲੈ ਕੇ ਆਉਂਦੇ ਹੋ, ਪਰਮਾਤਮਾ ਤੰਦਰੁਸਤੀ ਬਖਸ਼ੇ, ਔਰ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ, ਧੰਨਵਾਦ।
सो बिल्कुल जेसन साढ़े नाल हरपाल सिंह ब्रह्मचारी जिन्हां ने खतरियां दे खिलाड़ी इन्हां नूं जरूर असीं कह सकदे हां पर तुहानूं सब नूं अपील की जाती घर जिवें सप्प आउंदा तां आप जिहड़ा पंगा नहीं लैणा फड़न दा तुसीं इक एक्सपर्ट नूं बुला के जिहड़ा आ सप्प नूं फड़वा सकदे हो पर नाल दी नाल जरूर कहांगे जिस तरीके नाल इन्हां ने इलाज समझाया है कि जेकर तुहानूं छेती कोई घर दे विच सप्प डस लैंदा है तां तुसीं सब तों पहलां किस तरीके नाल जिहड़ी मुढली सहायता की करनी और उस तों बाद डॉक्टर कोल किस तरीके नाल जाणा है इह इलाज करोगे तां सप्प दे डंगे दा जिहड़ा बचाव हो सकदा है तो आप अपील की जाती है कि जी वीडियो है जरूर शेयर करो ताकि हर घर के जी है इंटरव्यू पहुँच सके और लोग जोड़ा सा वो तो वह लाभ जरा उठा सकन हूँ थोड़े तो अं लवेंगे आ गया सहयोगी परविंदर सिंह मनदीप कौर संधु सत श्री अकाल।